ਸਾਡੇ ਨਾਲ ਸਟੂਡੀਓ 'ਚ ਹੈਗੇ ਨੇ ਸਰਜੈਂਟ ਜੈਗ ਖੋਸਾ ਜੀ। ਸਤਿ ਸ਼੍ਰੀ ਅਕਾਲ ਜੀ, ਵੈਲਕਮ ਟੂ ਦ ਸ਼ੋ। ਥੈਂਕ ਯੂ ਮਿਸ਼ਾ ਫॉर ਹੈਵਿੰਗ ਮੀ ਹੇਅਰ। ਅਤੇ ਅਸੀਂ ਅੱਜ ਗੱਲ ਕਰ ਰਹੇ ਹਾਂ ਜੀ ਪੁਲਿਸਿੰਗ ਬਾਰੇ। ਅਤੇ ਪਹਿਲਾਂ 15-20 ਮਿੰਟ ਅਸੀਂ ਗੱਲ ਕੀਤੀ ਸੀਗੀ ਮਿਸ ਪੈਡੋਨ ਦੇ ਨਾਲ, ਜਿਨ੍ਹਾਂ ਨੇ ਸਾਨੂੰ ਦੱਸਿਆ ਸੀਗਾ ਅਬਾਊਟ ਮੈਂਟਲ ਹੈਲਥ, ਕਿ ਪੁਲਿਸਿੰਗ ਦੇ ਵਿੱਚ ਮੈਂਟਲ ਹੈਲਥ, ਫਿਜ਼ੀਕਲ ਹੈਲਥ, ਇਮੋਸ਼ਨਲ ਹੈਲਥ ਦੇ ਉੱਤੇ ਅੱਜ ਕੱਲ੍ਹ ਕਾਫੀ ਸਟਰੈਸ ਕੀਤਾ ਜਾ ਰਿਹਾ। ਅਤੇ ਤੁਸੀਂ ਵੀ ਕਾਫੀ ਐਸੋਸੀਏਟਡ ਹੋ ਇਸ ਪ੍ਰੋਗਰਾਮ ਦੇ ਨਾਲ, ਇਸ ਸੋਚ ਦੇ ਨਾਲ ਕਿ ਇਟਸ ਵੈਰੀ ਇੰਪੋਰਟੈਂਟ ਅਸੀਂ ਇਹਨੂੰ ਐਡਰੈਸ ਕਰੀਏ। ਅਤੇ ਤੁਹਾਡੇ ਓਪਨਿੰਗ ਥੋਟਸ ਕੀ ਨੇ ਇਸ ਪ੍ਰੋਗਰਾਮ ਬਾਰੇ, ਇਸ ਪਲੈਟਫਾਰਮ ਬਾਰੇ ਫॉर ਪੁਲਿਸ ਆਫਿਸਰਸ? ਦੇਖੋ, ਪਹਿਲਾਂ ਤਾਂ ਮੈਂ ਕਾਲਰਸ ਤੋਂ ਸ਼ੁਰੂ ਕਰੂੰਗਾ। ਔਨ ਦਾ ਵੇ ਇੱਥੇ ਆਉਂਦਾ ਮੈਂ ਸੁਣ ਰਿਹਾ ਸੀ ਕਾਫੀ ਕਾਲਸ। ਹਾਂਜੀ। ਕੁਛ ਕਈਆਂ ਦੀ ਨੈਗੇਟਿਵ ਪਰਸੈਪਸ਼ਨ ਸੀ ਪੁਲਿਸ ਬਾਰੇ, ਕਈਆਂ ਦੀ ਪੋਜ਼ੀਟਿਵ ਸੀ। ਸੋ ਪਹਿਲਾਂ ਤਾਂ ਮੈਂ ਉਹਨਾਂ ਸਾਰਿਆਂ ਦਾ ਥੈਂਕ ਯੂ ਕਰਨਾ ਚਾਹੁੰਦਾ, ਬਿਕਾਜ਼ ਅੰਟਿਲ ਵੀ ਹੀਅਰ ਫਰੋਮ ਦਾ ਪਬਲਿਕ ਵੀ ਉਹਨਾਂ ਦੀ ਕੀ ਪਰਸੈਪਸ਼ਨ ਹੈਗੀ ਪੁਲਿਸ ਬਾਰੇ, ਵੀ ਕੈਨਟ ਚੇਂਜ। ਸੋ ਜੋ ਵੀ ਵਿਚਾਰ ਕਮਿਊਨਿਟੀ ਦੇ ਹੁੰਦੇ ਉਹ ਸਿਰ ਮੱਥੇ ਹੋਣੇ ਚਾਹੀਦੇ ਆ। ਕਈ ਜਿਹੜੇ ਦੇ ਕ੍ਰਾਸ ਦ ਲਿਮਿਟਸ, ਸੋ ਉਹ ਪਰਸਨਲਾਈਜ਼ ਅਟੈਕਸ ਨਹੀਂ ਚਾਹੀਦੇ ਕਰਨੇ। ਪਰ ਕਿਸੇ ਨੂੰ ਪੁਲਿਸ ਚੰਗੀ ਲੱਗਦੀ, ਕਿਸੇ ਨੂੰ ਨਹੀਂ ਚੰਗੀ ਲੱਗਦੀ, ਆਪਣੇ ਆਪਣੇ ਐਕਸਪੀਰੀਅੰਸ ਉਹਨਾਂ ਦੇ। ਪਰ ਇਟਸ ਵੈਰੀ ਇੰਪੋਰਟੈਂਟ ਫॉर ਅਸ ਟੂ ਨੋ ਦੈਟ। So again, thank you to your callers to participate in these programs and call in ਆਪਣਾ ਟਾਈਮ ਕੱਢ ਕੇ। ਜਿਹੜੀ ਤੁਸੀਂ ਵੈਲਨੈਸ ਦੀ ਗੱਲ ਕੀਤੀ, ਆਈ ਲੁੱਕ ਐਟ ਇਟ ਫਰੋਮ ਦਾ ਐਂਗਲ ਆਫ ਕਮਿਊਨਿਟੀ ਵੈਲਨੈਸ, ਕਿ ਇਹ ਨਹੀਂ ਹੈਗਾ ਕਿ ਇਕੱਲੀ ਪੁਲਿਸ 'ਤੇ ਆਪਾਂ ਜਦੋਂ ਫੋਕਸ ਕਰਦੇ ਹਾਂ ਮੈਂਟਲ ਹੈਲਥ, ਉਹਨਾਂ ਨੂੰ ਕਿਹੜੇ ਇਸ਼ੂਜ਼ ਆ ਰਹੇ ਆ, ਉਹਨਾਂ ਦੀ ਆਪਾਂ ਵੈਲਨੈਸ ਦਾ ਖਿਆਲ ਕਿਵੇਂ ਰੱਖਣਾ। ਇਟ ਟਰਾਂਸਲੇਟਸ ਇਨਟੂ ਕਮਿਊਨਿਟੀ ਵੈਲਨੈਸ। ਹੁਣ ਜਿਵੇਂ ਕਈਆਂ ਨੇ ਗੱਲ ਕੀਤੀ ਕਿ ਪੁਲਿਸ ਵਾਲਾ ਉਹਨਾਂ ਨੂੰ ਟਿਕਟ ਦੇਣ ਲੱਗਿਆ, ਉਹਨਾਂ ਦਾ ਵਰਤਾਰਾ ਸਹੀ ਨਹੀਂ ਸੀਗਾ, ਜਾਂ ਕਮਿਊਨਿਟੀ ਦੇ ਨਾਲ ਡੀਲ ਕਰਨ ਲੱਗਿਆ, ਉਹਨਾਂ ਦਾ ਜੋ ਵੀ ਐਕਸਚੇਂਜ ਹੋਈ ਉਹ ਪੋਜ਼ੀਟਿਵ ਨਹੀਂ ਸੀ। ਇਹ ਚੀਜ਼ ਨੂੰ ਚੇਂਜ ਕਰਨ ਵਾਸਤੇ ਇਹ ਜ਼ਰੂਰੀ ਹੈ ਕਿ ਉਹ ਪੁਲਿਸ ਆਫਿਸਰ ਦਾ ਮਾਈਂਡ ਸੈੱਟ ਚੇਂਜ ਕੀਤਾ ਜਾਵੇ। ਸੋ ਆਪਾਂ ਜੇ ਕਮਿਊਨਿਟੀ ਤੋਂ ਐਕਸਪੈਕਟ ਕਰਦੇ ਹਾਂ ਕਿ ਕਮਿਊਨਿਟੀ ਸਾਨੂੰ ਬਹੁਤ ਪਿਆਰ ਨਾਲ ਬੁਲਾਵੇ, ਰਿਸਪੈਕਟ ਕਰੇ, ਵੀ ਆਲਸੋ ਹੈਵ ਟੂ ਐਕਸਟੈਂਡ ਦਾ ਸੇਮ ਐਂਡ ਮੋਰ। ਸੋ ਉਹਦੇ ਲਈ ਸਰੀ ਪੁਲਿਸ ਸਰਵਿਸ ਜਿਹੜੀ ਤੁਹਾਡੇ ਸ਼ਹਿਰ ਦੀ ਨਵੀਂ ਪੁਲਿਸ ਸਰਵਿਸ ਬਣ ਰਹੀ ਹੈ, ਉਹਦੇ 'ਚ ਇਸ 'ਤੇ ਖਾਸ ਤੌਰ 'ਤੇ ਫੋਕਸ ਕੀਤਾ ਜਾ ਰਿਹਾ ਕਿ ਜੋ ਟਰੋਮਾ ਜਾਂ ਜੋ ਸਟਰੈਸਿਸ ਇਸ ਜੋਬ ਦੇ ਨਾਲ ਹੈਗੇ ਆ, ਉਹਨਾਂ ਨੂੰ ਆਪਾਂ ਕਿਵੇਂ ਡੀਲ ਕਰਨਾ। ਹਰ ਵੀ ਕੋਪ ਵਿਦ ਇਟ, ਉਹ ਤਾਂ ਹੋਣੇ ਹੀ ਹੋਣੇ ਆ। ਔਰ ਇਕੱਲਾ ਪੁਲਿਸਿੰਗ 'ਚ ਨਹੀਂ, ਕਿਸੇ ਵੀ ਪ੍ਰੋਫੈਸ਼ਨ 'ਚ ਦੇਖ ਲਓ, ਹਰ ਪ੍ਰੋਫੈਸ਼ਨ ਦੇ ਆਪਣੇ ਸਟਰੈਸਰਸ ਹੁੰਦੇ ਆ। ਪੁਲਿਸਿੰਗ ਦੇ ਵਿੱਚ ਜਾਂ ਫਰੰਟ ਲਾਈਨ ਵਰਕਰਸ ਜਾਂ ER ਦੇ ਵਿੱਚ ਜਿਹੜੇ ਲੋਕ ਕੰਮ ਕਰਦੇ, ਦੇ ਗੋ ਥਰੂ ਲੋਟ ਆਫ ਟਰਾਮਾ, ਦੇ ਸੀ ਲੋਟ ਆਫ ਟਰਾਮਾ। ਸੋ ਈਵਨ ਜਿਹੜੇ ਐਡਮਿਨਿਸਟ੍ਰੇਟਿਵ ਜੋਬਸ ਵੀ ਕਰਦੇ ਆ, ਜਿਹੜੇ ਫਾਈਲਸ ਨੂੰ ਪੜ੍ਹਦੇ ਆ, ਪੁਲਿਸਿੰਗ ਫਾਈਲਸ ਨੂੰ, ਦੇ ਆਲਸੋ ਗੋ ਥਰੂ ਦ ਸਿਮਿਲਰ ਟਰਾਮਾ ਐਜ਼ ਵੈਲ, ਬਿਕਾਜ਼ ਉਹ ਵੀ ਉਹ ਜਿਹੜੀਆਂ ਹੋਰੀਫਿਕ ਸੀਨਸ ਹੋ ਗਏ ਜਾਂ ਸਿਚੁਏਸ਼ਨਸ ਹੋ ਗਈਆਂ, ਉਹਨਾਂ ਨੂੰ ਪੜ੍ਹਨਾ, ਉਹਨਾਂ ਦੇ ਡਾਕੂਮੈਂਟ ਡਰਾਫਟ ਕਰਨੇ, ਇਟ ਲੀਵਸ ਦੈਟ ਟਰਾਮਾ ਵਿਦ ਦੈਮ। ਸੋ ਉਹਨੂੰ ਠੀਕ ਕਰਨ ਲਈ ਜਾਂ ਉਹਨੂੰ ਮਿਟੀਗੇਟ ਕਰਨ ਲਈ ਜਿਹੜਾ ਸਰੀ ਪੁਲਿਸ ਸਰਵਿਸ ਨੇ ਵੈਲਨੈਸ ਪ੍ਰੋਗਰਾਮ ਬਣਾਇਆ ਹੈਗਾ, ਉਹ ਜਿਹੜੇ ਸਰੀ ਪੁਲਿਸ ਦੇ ਮੈਂਬਰਸ ਹੈਗੇ ਆ, ਉਹਨਾਂ ਦਾ ਖਿਆਲ ਰੱਖਣ ਲਈ ਬਣਾਇਆ, ਕਿ ਉਹਨਾਂ ਦਾ ਜਿਹੜਾ ਮੈਂਟਲ ਤਵੱਜੋ ਕਹਿ ਲਓ, ਜਿਹੜੀ ਉਹ ਜਿਹੜਾ ਹੈਗਾ ਮੈਂਟਲ ਸਟਰੈਸ ਘਟੇ, ਅਤੇ ਜਦੋਂ ਕਿਸੇ ਨਾਲ ਡੀਲ ਕਰਨ ਉਹ ਉਨਾ ਹੀ ਪ੍ਰੋਫੈਸ਼ਨਲ ਅਤੇ ਇੱਕ ਪਿਆਰ ਨਾਲ ਡੀਲਿੰਗ ਹੋਣੀ ਚਾਹੀਦੀ। ਜੈਗ ਖੋਸਾ ਜੀ, ਤੁਸੀਂ ਕਮਿਊਨਿਟੀ ਦੇ ਵਿੱਚ ਯੂ ਆਰ ਅ ਹੀਰੋ, ਯੂ ਆਰ ਵੈਰੀ ਵੈਲ ਨੋਨ, ਜਿੱਦਾਂ ਸਾਡੇ ਕੁਝ ਕਾਲਰਸ ਨੇ ਵੀ ਕਿਹਾ ਸੀਗਾ। ਅਤੇ ਥੋੜ੍ਹਾ ਜਿਹਾ ਬੈਕਗਰਾਊਂਡ ਅਬਾਊਟ ਯੂ, ਤੁਸੀਂ ਕਿੰਨੇ ਟਾਈਮ ਤੋਂ ਪੁਲਿਸ ਦੇ ਨਾਲ ਐਸੋਸੀਏਟਡ ਹੈਗੇ ਹੋ, ਕਿਹੜੇ ਪ੍ਰੋਗਰਾਮਸ ਤੁਸੀਂ ਰਨ ਕਰਦੇ ਹੋ ਜਾਂ ਮਦਦ ਕਰਦੇ ਹੋ ਕਿਸੇ ਦੀ ਰਨ ਕਰਨ ਲਈ? ਦੇਖੋ, ਮੈਂ ਕੋਈ ਹੀਰੋ ਨਹੀਂ ਹੈਗਾ, ਐਬਸੋਲੂਟਲੀ ਨਾਟ। ਸਾਡੇ ਲਿਸਨਰਸ ਵੁੱਡ ਡਿਸਐਗਰੀ। ਨੋ, ਇਹ ਹੈਗਾ ਕਿ ਕਮਿਊਨਿਟੀ ਦਾ ਪਿਆਰ ਮੈਨੂੰ ਬਹੁਤ ਮਿਲਿਆ। ਆਈ ਬੀਨ ਵੈਰੀ ਫੋਰਚੂਨੇਟ ਕਿ ਅਥਾਹ ਪਿਆਰ, ਜਿਹੜਾ ਅਨਕੰਡੀਸ਼ਨਲ ਲਵ ਕਮਿਊਨਿਟੀ ਵੱਲੋਂ ਮਿਲਿਆ। ਔਰ ਜਿੰਨੀਆਂ ਵੀ ਪੋਜੀਸ਼ਨਸ ਆ, ਜਿਹੜੇ ਵੀ ਟਾਈਟਲ ਉੱਤੇ ਮੈਂ ਰਿਹਾ ਹੈਗਾ ਜਾਂ ਹੁਣ ਕਰ ਰਿਹਾ, ਇਹ ਉਹਨਾਂ ਦੀ ਬਦੌਲਤ ਹੀ ਆ। ਜੇ ਆਪਾਂ ਕਹਿ ਲਈਏ ਕੋਈ ਇੱਕ ਇਨਸਾਨ ਉੱਠ ਕੇ ਬਹੁਤ ਸਾਰੀ ਚੇਂਜ ਲਿਆ ਸਕਦਾ ਹੈ, ਇਟਸ ਨਾਟ ਪੋਸੀਬਲ। ਤੁਸੀਂ ਮੂਹਰੇ ਲੱਗ ਕੇ ਕੰਮ ਕਰ ਸਕਦੇ ਆ, ਬਸ਼ਰਤੇ ਕਿ ਤੁਹਾਡੇ ਪਿੱਛੇ ਸਪੋਰਟ ਹੋਵੇ। ਸੋ ਉਹ ਸਪੋਰਟ ਕਮਿਊਨਿਟੀ ਦੀ ਮੈਨੂੰ ਕਾਫੀ ਰਹੀ ਹੈਗੀ ਆ। ਜਿੱਥੋਂ ਤੱਕ ਮੇਰੀ ਜਰਨੀ ਦਾ ਸਵਾਲ ਹੈਗਾ, ਉਹ ਹੈ ਮੇਰਾ ਬਰਥ ਇੰਡੀਆ ਦਾ ਸੀਗਾ। ਸੋ ਮੈਂ ਇੱਥੇ ਛੋਟੀ ਉਮਰ 'ਚ ਆ ਗਿਆ ਸੀਗਾ। ਸੋ ਇੱਥੇ ਉਹ ਸਾਰੀਆਂ ਫਰੰਟ ਲਾਈਨ ਜੋਬਸ ਕੀਤੀਆਂ ਜਿਹੜੀਆਂ ਇੱਕ ਨਵੇਂ ਇਮੀਗ੍ਰੈਂਟ ਨੂੰ ਕਰਨੀਆਂ ਪੈਂਦੀਆਂ ਆ ਕੇ। ਸੋ ਅਲਟੀਮੇਟਲੀ ਝੁਕਾਅ ਮੇਰਾ ਪੁਲਿਸਿੰਗ ਵੱਲ ਹੋਇਆ, ਔਰ ਉਹ ਵੀ ਹੋਇਆ ਇੱਕ ਪੋਜ਼ੀਟਿਵ ਇੰਟਰੈਕਸ਼ਨਸ ਤੋਂ ਹੋਇਆ ਸੀ। ਕਹਿ ਲਓ ਕਿ ਮੇਰੀ ਕਾਰ ਖਰਾਬ ਹੋਈ, ਮੈਕਸ ਸਟੋਰ 'ਤੇ ਮੈਂ ਕੰਮ ਕਰਦਾ ਸੀਗਾ, ਕਨਵੀਨੀਅੰਸ ਸਟੋਰ 'ਤੇ। 12 ਵਜੇ ਤੋਂ ਫੋਨ ਵੀ ਨਹੀਂ ਸੀ ਹੁੰਦੇ। ਸੋ ਇੱਕ ਪੁਲਿਸ ਵਾਲਾ ਆਇਆ, ਪਰ ਉਹ ਇੱਕ ਪਹਿਲਾਂ ਜਿਹੜਾ ਡਰ ਬੈਠਾ ਹੁੰਦਾ ਆਪਣੇ, ਪੁਲਿਸ ਆ ਗਈ, ਹੁਣ ਪਤਾ ਨਹੀਂ ਮੇਰੇ ਕੀ ਚਿੱਤਰ ਹੀ ਪੈਣਗੇ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੁੰਦਾ। ਪਰ ਉਹਨੇ ਹੀ ਸਟੇਡ ਦੇਅਰ ਵਿਦ ਮੀ,
ਉਹਨੇ ਆਪਣਾ ਫੋਨ ਦੇ ਕੇ ਘਰੇ ਫੋਨ ਕਰਵਾਇਆ, got me the help that I needed. That was my first interaction with the cop in Canada. So ਉਹ ਬੜਾ ਇੱਕ ਪੋਜ਼ੀਟਿਵ ਪ੍ਰਭਾਵ ਛੱਡਿਆ ਮੇਰੇ 'ਤੇ ਉਹਨੇ. That's why I go back to be ਜਿਹੜੀਆਂ ਸਾਡੀਆਂ ਇੰਟਰੈਕਸ਼ਨਸ ਹੁੰਦੀਆਂ ਪਬਲਿਕ ਨਾ, ਇਹ ਰਹਿੰਦੀ ਉਮਰ ਤੱਕ ਤੁਹਾਡੇ ਨਾਲ ਚੱਲਦੀਆਂ. ਬਿਲਕੁਲ. ਸੋ ਉਸ ਤੋਂ ਬਾਅਦ ਵਿਕਟਮ ਸਰਵਿਸਿਜ਼ ਦੇ ਵਿੱਚ ਮੈਂ ਵੋਲੰਟੀਅਰ ਕੰਮ ਕੀਤਾ. ਲੋਕਾਂ ਦੀ ਮਦਦ ਕਰਨੀ ਡੋਮੈਸਟਿਕ ਵਾਇਲੈਂਸ ਕੇਸਿਸ ਦੇ ਵਿੱਚ ਜਾਂ ਹੋਰ ਕਈ ਤਰ੍ਹਾਂ ਦੇ ਕੇਸਿਸ ਦੇ ਵਿੱਚ. ਹੌਲੀ ਹੌਲੀ ਮੈਨੂੰ ਪੁਲਿਸਿੰਗ ਬਾਰੇ ਪਤਾ ਸਮਝ ਹੋਣੀ ਸ਼ੁਰੂ ਹੋ ਗਈ ਕਿ ਕੀ ਹੈ ਪ੍ਰੋਫੈਸ਼ਨ ਹੈ. ਸੋ ਅੰਦਰੋਂ ਮੈਂ ਇਹਨੂੰ ਦੇਖਿਆ, ਜਾਣਿਆ. ਉਸ ਤੋਂ ਬਾਅਦ ਮੈਂ ਇੱਧਰ ਨੂੰ ਤੁਰਿਆ. ਸੋ ਹੁਣ ਮੇਰੀ ਸਰਵਿਸ ਜਿਹੜੀ 16 ਸਾਲ ਦੀ ਮੇਰੀ ਸਰਵਿਸ ਹੈ. ਅਲਬਰਟਾ ਵੀ 4 ਸਾਲ ਲਾਏ ਆ. ਉਸ ਤੋਂ ਬਾਅਦ 12 ਸਾਲ ਮੈਂ ਜਿਹੜੀ BC ਦੀ ਗੈਂਗ ਯੂਨਿਟ ਹੈਗੀ ਆ ਉਹਦੇ ਵਿੱਚ ਕੰਮ ਕੀਤਾ. ਸੋ ਬਹੁਤ ਹੀ ਜ਼ਿਆਦਾ ਮੇਰੀ ਜਿਹੜੀ ਸਰਵਿਸ ਕਹਿ ਲਓ ਕਿ 80 ਤੋਂ 90% ਸਰਵਿਸ ਗੈਂਗ ਇਨਵੈਸਟੀਗੇਸ਼ਨ, ਇੰਟੈਲੀਜੈਂਸ, ਗੈਂਗ ਪ੍ਰੀਵੈਂਸ਼ਨ ਦੇ ਰਾਉਂਡ ਦੇ ਵਿੱਚ ਰਹੀ ਹੈਗੀ ਹੈ. ਹੁਣ ਮੈਂ ਜਿਹੜਾ ਕਰੰਟ ਰੋਲ ਹੈਗਾ ਮੈਂ ਸਰਜਨ ਵਿਦ ਦ ਸਰੀ ਪੁਲਿਸ ਸਰਵਿਸ. ਜਿਹੜੀ ਤੁਹਾਡੀ ਗੈਂਗ ਯੂਨਿਟ ਦੇ ਨਾਲ ਇੰਟਰੈਕਸ਼ਨ ਰਹੀ ਹੈ, ਦ ਟਾਈਮ ਯੂ ਸਪੈਂਟ ਦੇਅਰ, ਤੁਹਾਡਾ ਐਕਸਪੀਰੀਅੰਸ ਕੀ ਸੀਗਾ? ਤੁਹਾਨੂੰ ਲੱਗਦਾ ਹੈ ਕਿ ਸਾਡਾ ਯੂਥ ਜਿਹੜਾ ਹੈ ਉਹ ਹੁਣ ਇਟਸ ਗੈਟਿੰਗ ਵਰਸ, ਉਹ ਹੋਰ ਗੈਂਗਸਟਰ ਲਾਈਫ ਤੋਂ ਇੰਸਪਾਇਰ ਹੋ ਕੇ, ਭਾਵੇਂ ਤੁਸੀਂ ਕਹਿ ਲਓ ਕਿਸੇ ਦਾ ਵੀ ਇਨਫਲੂਐਂਸ ਹੋਵੇ, ਮਿਊਜ਼ਿਕ ਦਾ ਇਨਫਲੂਐਂਸ ਹੋਵੇ, ਪੈਸਿਆਂ ਦਾ ਇਨਫਲੂਐਂਸ ਹੋਵੇ, ਫॉर ਸਮ ਰੀਜ਼ਨ ਤੁਹਾਨੂੰ ਲੱਗਦਾ ਹੈ ਕਿ ਯੂਥ ਦਾ ਝੁਕਾਅ ਥੋੜ੍ਹਾ ਜ਼ਿਆਦਾ ਹੋ ਰਿਹਾ ਹੁਣ ਇਸ ਲਾਈਫ ਦੇ ਵਿੱਚ? ਯੈਸ, ਆਈ ਵੁੱਡ ਸੇ ਸੋ. ਇੱਕ ਇਹਨੂੰ ਕਹਿ ਲਓ ਕਿ ਆਪਾਂ ਥੱਲੇ ਨੂੰ ਜਾ ਰਹੇ ਹਾਂ ਇਸ ਪਾਸੇ. ਜੇ ਆਪਾਂ ਦੇਖੀਏ ਕਿ ਗੈਂਗਸਟਰ ਦੀ ਉਮਰ ਦੀ ਗੱਲ ਕਰੀਏ, ਜਦੋਂ ਪਹਿਲਾਂ ਮੈਂ ਸ਼ੁਰੂ ਕੀਤਾ ਗੈਂਗ ਯੂਨਿਟ ਦੇ ਵਿੱਚ ਕੰਮ ਕਰਨਾ, ਜਿਹੜੇ ਸ਼ੂਟਰ ਹੁੰਦੇ ਸੀਗੇ ਉਹ 25 ਤੋਂ 30 ਸਾਲ ਦੇ ਹੁੰਦੇ ਸੀ. ਹੁਣ 17-18 ਸਾਲਾਂ ਦੇ ਬੱਚੇ ਪਿਸਤੌਲ ਚੱਕ ਕੇ ਲੋਕਾਂ ਨੂੰ ਗੋਲੀਆਂ ਮਾਰਦੇ ਫਿਰਦੇ ਆ. ਸੋ ਇੱਕ ਤਾਂ ਏਜ ਦਾ ਨੰਬਰ ਜਿਹੜਾ ਕਾਫੀ ਥੱਲੇ ਆ ਗਿਆ, ਔਰ ਉਹਦੇ ਨਾਲ ਇਹਨਾਂ ਦੀ ਆਪਣੀ ਉਮਰ ਜਿਹੜੀ ਹੈਗੀ ਆ ਉਹ ਵੀ ਘੱਟ ਗਈ ਹੈ. ਅੱਗੇ ਹੁੰਦਾ ਸੀ, ਇੱਕ ਸਟੈਟਸ ਹੁੰਦੇ ਸੀਗੇ ਕਿ 25-30 ਸਾਲ ਤੱਕ ਜਿਹੜਾ ਗੈਂਗਸਟਰ ਮਾਰਿਆ ਜਾਂਦਾ ਜਾਂ ਜੇਲ੍ਹ ਚਲਾ ਜਾਂਦਾ. ਹੁਣ ਉਹ ਉਮਰ ਘੱਟ ਕੇ 20 ਸਾਲ ਤੱਕ ਆ ਗਈ ਹੈ. ਸੋ ਇਟਸ ਵੈਰੀ ਕੰਸਰਨਿੰਗ. ਪਰ ਉਹਦੇ ਨਾਲ ਮੈਂ ਇਹ ਵੀ ਇੱਕ ਨਿਗੇਟ ਨਹੀਂ ਕਰਨਾ ਚਾਹੁੰਦਾ ਕਿ ਬਹੁਤ ਸਾਰੇ ਯੂਥ ਆਪਣੀ ਕਮਿਊਨਿਟੀ ਦੇ ਜਿਹੜੇ ਬਹੁਤ ਵਧੀਆ ਕੰਮ ਕਰ ਰਹੇ. ਬਿਲਕੁਲ. ਸੋ ਜਦੋਂ ਆਪਾਂ ਕਹਿੰਦੇ ਹਾਂ ਕਿ ਬਹੁਤ ਜ਼ਿਆਦਾ ਮਾੜਾ ਹੋ ਰਿਹਾ, ਉਹਦੇ ਨਾਲ ਕਿਤੇ ਅਸੀਂ unintentionally ਉਹਨਾਂ ਤੇ ਵੀ ਉਹ ਬਰਸ਼ ਫੇਰ ਦਿੰਦੇ ਆ ਜਿਹੜੇ ਬਹੁਤ ਵਧੀਆ ਕੰਮ ਕਰਦੇ ਆ. ਸੋ there are a lot of youth organizations out there that are doing absolutely amazing work. ਸੋ ਉਹਨਾਂ ਨੂੰ ਰੈਕਗਨਾਈਜ਼ ਕਰਨਾ ਬਣਦਾ ਤੇ ਉਹਨਾਂ ਨੂੰ ਇਨਕਰੇਜ ਕਰਨਾ ਬਣਦਾ. ਵੈਰੀ ਟਰੂ. ਹਾਂਜੀ, ਇਹ ਸਵਾਲ ਮੈਂ ਤੁਹਾਨੂੰ ਇਸ ਕਰਕੇ ਕੀਤਾ ਸਾਜਨ ਖੋਸਾ, ਬਿਕੋਜ਼ ਅਸੀਂ ਅੱਜ ਗੱਲ ਕਰ ਰਹੇ ਹਾਂ ਅਬਾਊਟ ਸਟ੍ਰੈਸ ਟਰਾਮਾ ਦੈਟ ਪੁਲਿਸ ਆਫਿਸਰਸ ਗੋ ਥਰੂ ਔਨ ਡਿਊਟੀ ਜਦੋਂ ਗੁਜ਼ਰ ਜਾਂਦੇ ਨੇ, ਅਤੇ ਉਹਦੇ ਪਿੱਛੇ ਜਿਹੜੇ ਇਹ ਗੈਂਗਸਟਰ ਲਾਈਫ ਜਿਹੜੀ ਇੰਸਪਾਇਰ ਕਰਦੀ ਹੈ ਕਈ ਲੋਕਾਂ ਨੂੰ ਟੂ ਡੂ ਦ ਰੋਂਗ ਥਿੰਗਸ ਇਨ ਲਾਈਫ, ਅਤੇ ਉਹਦੇ ਨਾਲ ਨੁਕਸਾਨ ਜਿਹੜਾ ਹੁੰਦਾ ਪੁਲਿਸ ਫੋਰਸ ਦਾ ਬਹੁਤ ਜ਼ਿਆਦਾ ਹੁੰਦਾ ਹੈ. ਅਤੇ ਜਦ ਐਜ਼ ਅ ਪੁਲਿਸ ਆਫਿਸਰ ਯੂ ਸੀ ਕਿ ਇੱਕ 18 ਸਾਲ ਦਾ ਮੁੰਡਾ ਜਾਂ ਕੁੜੀ ਜੋ ਕਿ ਲਾਈਫ 'ਚ ਇੰਨਾ ਕੁਝ ਚੰਗਾ ਕਰ ਸਕਦਾ ਹੈ, ਪੂਰੀ ਲਾਈਫ ਪਈ ਹੈ ਉਹਨਾਂ ਦੇ ਸਾਹਮਣੇ, ਬਟ ਦੇ ਹੈਵ ਚੋਜ਼ਨ ਦਿਸ ਲਾਈਫ, ਅਤੇ ਜਦ ਤੁਸੀਂ ਉਹਨਾਂ ਦੇ ਨਾਲ ਇਨਕਾਊਂਟਰ ਕਰਦੇ ਹੋ ਤਾਂ ਤਰਸ ਆਉਂਦਾ ਹੈ, ਜਾਂ ਤੁਸੀਂ ਔਨ ਡਿਊਟੀ ਹੁੰਦੇ ਹੋ ਅਤੇ ਤੁਸੀਂ ਜੋ ਤੁਹਾਨੂੰ ਕਰਨਾ ਚਾਹੀਦਾ ਹੈ ਕ੍ਰਿਮੀਨਲ ਨੂੰ ਪਕੜਨ ਲਈ ਉਹ ਤੁਸੀਂ ਕਰਦੇ ਹੋ. ਉਸ ਟਾਈਮ ਦੇ ਵਿੱਚ ਐਜ਼ ਐਨ ਆਫਿਸਰ ਤੁਹਾਡੀ ਮਾਨਸਿਕ ਸਥਿਤੀ ਕੀ ਹੁੰਦੀ ਹੈ? ਦੇਖੋ, ਇੱਕ ਤਾਂ ਕਿ ਕੋਈ ਵੀ ਪੁਲਿਸ ਆਫਿਸਰ ਹੋਵੇ, ਐਂਡ ਆਈ ਕੈਨ ਸਪੀਕ ਫॉर ਆਲ, ਕਿਉਂਕਿ ਹਰੇਕ ਦੇ ਆਪਣੇ ਐਕਸਪੀਰੀਅੰਸ ਰਹੇ ਹੈਗੇ ਆ, ਪਰ ਫਿਰ ਵੀ ਇੱਕ ਕਾਮਨ ਥਰੈਡ ਹੈਗਾ. ਉਹ ਹੈ ਕਿ ਜਦੋਂ ਤੁਸੀਂ ਕਿਸੇ ਟਰਾਮੈਟਿਕ ਸੀਨ ਦੇ ਵਿੱਚੋਂ ਗੁਜ਼ਰਦੇ ਹੋ, ਚਾਹੇ ਇਮੋਸ਼ਨਲ ਹੋਵੇ, ਕੁਛ ਵੀ ਹੋਵੇ, ਤੁਸੀਂ ਉਹਨੂੰ ਘਰੇ ਲੈ ਕੇ ਜਾਂਦੇ ਹੋ. ਯੂ ਕੈਨਟ ਜਸਟ, ਮੈਨੂੰ ਪਤਾ ਇੱਕ ਕਾਲਰ ਨੇ ਕਿਹਾ ਸੀ ਕਿ ਜਦੋਂ ਅਸੀਂ ਯੂਨੀਫਾਰਮ ਪਾ ਲੈਂਦੇ ਹਾਂ ਵੀ ਬਿਕਮ ਅ ਡਿਫਰੈਂਟ ਪਰਸਨ. ਹਾਂਜੀ, ਕੁਛ ਐਸਪੈਕਟ ਉਹਦੇ ਸਹੀ ਹੈ ਗੱਲ ਦੇ, because now we are in a very professional role. We have to do certain things in a certain way. ਪਰ ਜਿਹੜਾ ਅੰਦਰ ਤੁਹਾਡਾ ਹੁੰਦਾ ਉਹ ਸੇਮ ਹੀ ਹੁੰਦਾ. ਜਿਵੇਂ ਇੱਕ ਕਾਲਰ ਨੇ ਕਿਹਾ ਕਿ we're still humans. We are actually humans. We're part of the community. ਇਹ ਤਾਂ ਨਹੀਂ, ਅਸੀਂ ਵੱਖਰੇ ਨਹੀਂ ਹੈਗੇ. ਸੋ ਜਦੋਂ ਵੀ ਅਸੀਂ ਕੋਈ ਇਹੋ ਜਿਹੇ ਇਮੋਸ਼ਨਲ ਸਿਚੁਏਸ਼ਨ 'ਚੋਂ ਗੁਜ਼ਰਦੇ ਹਾਂ, we take it with us. ਸੋ ਉਹ 5 ਵਜੇ ਆਫ ਨਹੀਂ ਹੁੰਦਾ. ਉਹ ਜਿਹੜਾ ਤੁਹਾਡਾ ਮੈਂਟਲ ਟਰਾਮਾ ਜਾਂ ਇਮੋਸ਼ਨਲ ਟਰਾਮਾ ਹੈਗਾ, ਘਰੇ ਆਪਣੇ ਬੱਚੇ ਵੀ ਤੁਹਾਨੂੰ ਕਈ ਕਹਿ ਦਿੰਦੇ ਆ ਕਿ ਨਹੀਂ, ਵਾਈ ਆਰ ਯੂ ਸੋ ਸਟ੍ਰੈਸਡ ਅਬਾਊਟ ਦਿਸ. ਤੁਸੀਂ ਤਾਂ ਗੱਲ ਕੀਤੀ ਕਿ ਯੂਥ ਨਾਲ ਜਦੋਂ ਮੈਂ ਗੱਲਬਾਤ ਕਰਦਾ, ਬਹੁਤ ਵਾਰੀ ਹੋਇਆ ਕਿ ਪਹਿਲਾਂ ਮੈਂ ਚਲੋ ਇਨਫੋਰਸਮੈਂਟ ਦੇ ਵਿੱਚ ਸੀ, ਫਿਰ ਇੰਟੈਲੀਜੈਂਸ ਦੇ ਵਿੱਚ ਕਾਫੀ ਨੇੜਿਓਂ ਇਹਨਾਂ ਚੀਜ਼ਾਂ ਨੂੰ ਦੇਖਿਆ. ਪਰ ਅਲਟੀਮੇਟਲੀ ਮੈਂ 2014-15 ਦੀ ਗੱਲ ਹੋਣੀ ਹੈ ਕਿ ਮਨ ਬਣਾ ਲਿਆ ਸੀਗਾ ਕਿ ਵੀ ਕੈਂਟ ਹੈਂਡਕਫ ਆਰ ਵੇ ਆਊਟ ਆਫ ਦਿਸ ਸਿਚੁਏਸ਼ਨ. ਜੇ ਕਹਿ ਲਈਏ ਕਿ ਇਕੱਲੇ ਜੇਲ੍ਹਾਂ 'ਚ ਸਿੱਟ ਕੇ ਆਪਣਾ ਮਸਲਾ ਹੱਲ ਹੋ ਜਾਊਗਾ, ਆਈ ਡਿਸਐਗਰੀ ਵਿਦ ਦੈਟ. ਔਰ ਬਹੁਤ ਸਾਰੇ ਕਾਲਰ ਕਹਿੰਦੇ ਕਿ ਕਾਨੂੰਨ ਸਖਤ ਹੋਣੇ ਚਾਹੀਦੇ ਆ. ਠੀਕ ਹੈ, ਕਈ ਗੱਲਾਂ ਸਖਤੀ ਹੋਣੀ ਚਾਹੀਦੀ ਹੈ, ਪਰ ਇਕੱਲੀ ਸਖਤੀ ਕਰਕੇ ਇਹ ਪ੍ਰੋਬਲਮ ਹੱਲ ਨਹੀਂ ਹੋਣੀ.
ਐਂਡ ਇਟਸ ਅ ਸਿਮਿਲਰ ਐਗਜ਼ਾਮਪਲ। ਤੁਹਾਡੇ ਘਰੇ ਫਲੱਡਿੰਗ ਹੋਈ ਹੈ, ਤੁਸੀਂ ਬਾਲਟੀਆਂ ਚੱਕ ਜਿੰਨੀਆਂ ਪਰ ਪਾਣੀ ਦੀਆਂ ਮਰਜ਼ੀ ਬਾਹਰ ਭੇਜੀ ਜਾਓ, ਪਰ ਜਿੰਨਾ ਚਿਰ ਮੇਨ ਤੁਸੀਂ ਪਾਈਪ ਬੰਦ ਨਹੀਂ ਕਰਦੇ ਪਾਣੀ ਆਈ ਜਾਣਾ। ਸੋ ਜਿੰਨੇ ਮਰਜ਼ੀ ਤੁਸੀਂ ਇਨਫੋਰਸਮੈਂਟ ਕਰ ਲਓ, ਹੱਥ ਕੜੀਆਂ ਲਾ ਲਓ, it won't work until you stop the recruitment of young kids into gangs and drugs. ਸੋ ਉਹ ਚੀਜ਼ਾਂ ਲਈ ਘਰਾਂ ਤੋਂ ਚੀਜ਼ਾਂ ਸ਼ੁਰੂ ਹੋਣੀਆਂ, ਸਕੂਲਾਂ ਨੂੰ ਕੋਲੈਬੋਰੇਟ ਕਰਨਾ ਪੈਣਾ, ਪੁਲਿਸ ਨੂੰ ਨਾਲ ਕੰਮ ਕਰਨਾ ਪੈਣਾ, ਕਮਿਊਨਿਟੀ ਨੂੰ ਇੱਕ ਮੁੱਠ ਹੋ ਕੇ ਕੰਮ ਕਰਨਾ ਪੈਣਾ। ਵੀ ਹੈਵ ਟੂ ਸਰਾਊਂਡ ਦੀਜ਼ ਕਿਡਸ ਵਿਦ ਪੋਜ਼ੀਟਿਵ ਸਿਚੁਏਸ਼ਨ, ਰਾਈਟ। ਹੁਣ ਤੁਸੀਂ ਗੱਲ ਕੀਤੀ ਕਿ ਕਿਸ ਤਰ੍ਹਾਂ ਦਾ ਫੀਲਿੰਗ ਹੁੰਦੀ ਆ। ਹਾਂਜੀ, ਜਦੋਂ ਵੀ ਕਿਤੇ ਮੈਂ ਜਦੋਂ ਪ੍ਰੀਵੈਂਸ਼ਨ ਵਾਲੀ ਸਾਈਡ 'ਤੇ ਆਇਆ, ਕਾਫੀ ਬੱਚਿਆਂ ਨਾਲ ਯੰਗ ਨਾਲ ਗੱਲ ਕਰਨ ਦਾ ਮੌਕਾ ਮਿਲਿਆ ਕਿ ਭਾਈ ਇਹ ਲਾਈਨ ਛੱਡ ਦਿਓ। ਕਈ ਮੰਨ ਜਾਂਦੇ ਸੀ, ਕਈ ਨਹੀਂ ਮੰਨ ਜਾਂਦੇ ਸੀ। ਐਂਡ ਆਫ ਦਾ ਡੇ ਆਮ ਨੋਟ ਗੋਡ ਕਿ ਮੈਂ ਕਿਸੇ ਦੇ ਕੋਈ ਮੰਤਰ ਮਾਰਾਂ ਅਤੇ ਉਹ ਇਸ ਚੀਜ਼ ਤੋਂ ਬਾਹਰ ਨਿਕਲ ਜੇ। ਬਟ ਵਟ ਐਵਰ ਰਿਸੋਰਸਿਸ ਵੀ ਕੁਡ ਪ੍ਰੋਵਾਈਡ, ਮੋਰਲ ਸਪੋਰਟ ਹੋ ਗਈ, ਕੁਛ ਵੀ ਹੋ ਗਿਆ, ਕਾਉਂਸਲਿੰਗ, ਕਈ ਬੱਚੇ ਫਿਰ ਵੀ ਨਹੀਂ ਨਿਕਲੇ। ਅਤੇ ਜਦੋਂ ਉਹ ਛੋਟੀ ਉਮਰੇ ਮਾਰੇ ਜਾਂਦੇ ਆ ਨਾ, it kills you inside, ਹੈ ਨਾ। ਉਹ ਤੁਹਾਨੂੰ ਜਦੋਂ ਨਿਊਜ਼ 'ਚ ਪੜ੍ਹਦੇ ਆ ਕਿ ਕੱਲ੍ਹ ਮੈਂ ਇਸ ਬੱਚੇ ਨਾਲ ਬੈਠਾ ਕਾਫੀ ਪੀ ਰਿਹਾ ਸੀ ਅਤੇ ਉਹਨੂੰ ਮੈਂ ਕਹਿ ਰਿਹਾ ਸੀ ਵੀ ਭਾਈ ਨਿਕਲ ਜਾਏ ਇਸ ਕੰਮ 'ਚੋਂ, ਅੱਜ ਉਹਦੀ ਮੌਤ ਹੋ ਗਈ ਹੈ। ਸੋ ਉਹ ਚੀਜ਼ ਤੁਹਾਡੇ ਦਿਮਾਗ 'ਚੋਂ ਫਿਰ ਨਿਕਲਦੀ ਨਹੀਂ ਕਦੇ। there has been many cases where ਇੱਕ ਬੱਚੇ ਨਾਲ ਕਾਫੀ ਚਿਰ ਡੀਲਿੰਗ ਵੀ ਕੀਤੀ, ਉਹ ਨਿਕਲ ਵੀ ਗਿਆ ਇਸ ਲਾਈਨ ਦੇ ਵਿੱਚੋਂ, ਸ਼ਹਿਰ ਵੀ ਛੱਡਤਾ, ਕੁਛ ਸਾਲਾਂ ਬਾਅਦ ਵਾਪਸ ਆਇਆ, ਆਪਣੇ ਪੇਰੈਂਟਸ ਦੇ ਨਾਲ ਕੰਮ ਵੀ ਕਰਨ ਲੱਗ ਪਿਆ, ਬਟ ਅਨਫੋਰਚੂਨੇਟਲੀ ਹੀ ਵਾਜ਼ ਸ਼ੌਟ ਡੈਡ। ਤਾਂ ਉਹ ਮੈਨੂੰ ਯਾਦ ਹੈ ਉਹਦੇ ਡੈਡ ਨੇ ਫੇਸਬੁੱਕ 'ਤੇ ਲਾਈਨ ਪਾਈ ਸੀ ਕਿ ਮੇਰਾ ਵੀ ਇੱਕ ਪੁੱਤ ਹੁੰਦਾ ਸੀ। ਸੋ ਉਹ ਚੀਜ਼ਾਂ ਤੁਹਾਨੂੰ ਨਾ ਜਦੋਂ ਪੜ੍ਹਦੇ ਆ ਤੁਸੀਂ, ਆਈ ਕੈਨਟ ਈਵਨ ਐਕਸਪਲੇਨ ਇਨ ਵਰਡਸ ਵੀ ਤੁਹਾਨੂੰ ਕੀ ਫੀਲ ਹੁੰਦਾ ਉਦੋਂ। ਬਿਲਕੁਲ। ਐਂਡ ਦੈਟ ਇਜ਼ ਵਾਈ ਵੀ ਡੂ ਵਟ ਵੀ ਡੂ। ਵੀ ਜੇ ਆਪਾਂ ਹੋਰ ਬੱਚਿਆਂ ਨੂੰ ਇੱਧਰੋਂ ਬਚਾ ਸਕਦੇ ਹਾਂ, ਵੀ ਡੈਫੀਨਿਟਲੀ ਸ਼ੁੱਡ। ਡੈਫੀਨਿਟਲੀ। ਅਤੇ ਇਹ ਜਿਹੜਾ ਸਟਰੈਸ ਦੀ ਤੁਸੀਂ ਗੱਲ ਕਰ ਰਹੇ ਹੋ, ਐਂਗਜ਼ਾਇਟੀ, ਸਟਰੈਸ, ਜਦ ਤੁਹਾਨੂੰ ਤੁਸੀਂ ਪੜ੍ਹਦੇ ਹੋ ਦੈਟ ਦਿਸ ਕੁਡ ਹੈਵ ਗੋਨ ਦੀ ਅਦਰ ਵੇ, ਇੱਕ ਬਹੁਤ ਹੀ ਸੁੰਦਰ ਪਿਆਰੀ ਲਾਈਫ ਕੁਡ ਬੀ ਕ੍ਰੀਏਟਿਡ ਫॉर ਦਿਸ ਪਰਟੀਕੂਲਰ ਇੰਡੀਵਿਜੂਅਲ। ਉਹ ਸਟਰੈਸ ਦੀ ਅਸੀਂ ਗੱਲਬਾਤ ਨਹੀਂ ਕਰਦੇ। ਜਦ ਅਸੀਂ ਪੁਲਿਸਿੰਗ ਬਾਰੇ ਸੋਚਦੇ ਹਾਂ, ਵੀ ਡੋਂਟ ਈਵਨ ਥਿੰਕ ਕਿ ਐਜ਼ ਅ ਪੁਲਿਸ ਆਫਿਸਰ ਦਿਸ ਇਜ਼ ਆਲਸੋ ਅ ਕਾਈਂਡ ਆਫ ਸਟਰੈਸ ਯੂ ਗੋ ਥਰੂ। ਟਰਾਮਾ ਕਹਿ ਲਓ, ਸਟਰੈਸ ਕਹਿ ਲਓ। ਅਤੇ ਇਹਦੇ ਬਾਰੇ ਇੰਨੀ ਚਰਚਾ ਕਿਉਂ ਨਹੀਂ ਹੁੰਦੀ? ਕਿਉਂਕਿ ਆਪਾਂ ਪੁਲਿਸ ਨੂੰ ਇੱਕ ਨਾ ਇਮੇਜ, ਇਹਨਾਂ ਦੀ ਮੈਚੋ ਇਮੇਜ ਬਣਾਈ ਹੋਈ ਵੀ ਇਹ ਰੋਬੋਟਿਕ ਕਿਸਮ ਦੇ ਇਹ ਹੈਗੇ ਆ ਕਿ ਜਿਹੜੇ ਇਨਫੋਰਸਰ ਦੀ ਇਮੇਜ ਹੈ ਪੁਲਿਸ ਦੀ। I want to really shatter ਵੀ ਉਹ ਇਮੇਜ ਥੋੜ੍ਹੀ ਜਿਹੀ ਬਦਲੀਏ ਅਸੀਂ ਹੁਣ। We want to be more friendly, approachable, ਹੈ ਨਾ, compassionate, emotional, ਤਾਂ ਕਿ ਅਸੀਂ ਸਮਝ ਸਕੀਏ ਲੋਕਾਂ ਦੇ ਇਮੋਸ਼ਨਸ ਨੂੰ। ਉਹ ਕ੍ਰੀਏਟ ਕਰਨੀ ਪੈਣੀ ਹੈ। ਹੁਣ ਅਕਸਰ ਦੇਖਿਆ ਪਾਰਕ ਦੇ ਵਿੱਚ ਜਾਂ ਸਕੂਲਾਂ ਦੇ ਵਿੱਚ, ਜੇ ਕੋਈ ਘਰੇ ਵੀ ਨਿਆਣਾ ਕੋਈ ਗਲਤੀ ਕਰਦਾ ਤਾਂ ਉਹ ਮਾਪੇ ਕਹਿੰਦੇ ਮੈਂ ਪੁਲਿਸ ਆ ਜਾਊਗੀ। ਅਸੀਂ ਪੁਲਿਸ ਨੂੰ ਇੱਕ ਡਰ ਦੇ ਤੌਰ 'ਤੇ ਪੇਸ਼ ਕਰਦੇ ਹਾਂ ਬੱਚਿਆਂ ਨਾਲ। ਹਾਂਜੀ। ਸੋ ਦੈਟ ਹੈਜ਼ ਟੂ ਚੇਂਜ। ਹੁਣ ਜਦੋਂ ਮੈਂ ਪੁਲਿਸ ਸਰਵਿਸ ਦੇ ਵਿੱਚ ਇੱਥੇ ਆਇਆ, ਵੈਲਨੈਸ ਪ੍ਰੋਗਰਾਮ ਦੀ ਤੁਸੀਂ ਗੱਲ ਕੀਤੀ, ਸਰਜਨ ਪੈਟਨ ਉਹਨਾਂ ਨੇ ਚਲਾਇਆ ਸੀਗਾ ਇਹ, ਤਾਂ ਇੱਕ ਪੀਅਰ ਸਪੋਰਟ ਕੰਪੋਨੈਂਟ ਸੀ ਉਸ ਪ੍ਰੋਗਰਾਮ ਦਾ, ਜਿੱਥੇ ਵੀ ਬੱਚੇ ਵੀ ਐਕਚੁਅਲੀ ਆਫਿਸਰਸ ਨੇ ਸਾਈਨ ਅਪ ਕੀਤਾ ਸੀ, 20-25 ਨੇ ਪਹਿਲਾਂ। ਸੋ ਫਸਟ ਟਾਈਮ ਆਈ ਅਟੈਂਡਡ, ਮੈਨੂੰ ਨਹੀਂ ਪਤਾ ਸੀ ਕਿ ਵਾਟ ਟੂ ਐਕਸਪੈਕਟ। ਸੋ ਮੇਰੇ ਹਿਸਾਬ ਨਾਲ ਪੀਅਰ ਸਪੋਰਟ ਹੋਊਗਾ ਕਿ ਜਿਨ੍ਹਾਂ ਲੋਕਾਂ ਨੂੰ ਵੀ ਲੋੜ ਹੈਗੀ ਹੈ, ਵੀ ਵਿਲ ਬੀ ਸਪੋਰਟਿੰਗ ਦੈਮ। ਪਰ ਵੀ ਡਿਡ ਅ ਸਰਕਲ, ਉੱਥੇ ਸਰਕਲ ਦੇ ਵਿੱਚ ਬੈਠ ਕੇ ਵੀ ਸ਼ੇਅਰਡ ਆਰ ਟਰਾਮਾ, ਐਂਡ ਇਟ ਵਾਜ਼ ਅਲਾਰਮਿੰਗ ਟੂ ਸੀ ਕਿ ਉਸ ਰੂਮ ਦੇ ਵਿੱਚ ਜਿੰਨੇ ਵੀ 20-25 ਪੁਲਿਸ ਆਫਿਸਰ ਬੈਠੇ ਸੀ, ਉਹ ਇਕੱਠੇ ਰੋਏ, ਇਕੱਠਿਆਂ ਨੇ ਸ਼ੇਅਰ ਕੀਤਾ। ਇਟ ਵਾਜ਼ beyond anything I've ever experienced before. ਕਿ ਜਿਨ੍ਹਾਂ ਨੂੰ ਅਸੀਂ ਦੇਖਦੇ ਹਾਂ ਕਿ ਆਹ ਦੇਖੋ they got their stuff together, ਹਾਂਜੀ, they can handle all this stuff, ਪਰ ਉਹ ਆਪਣੇ ਮੋਢਿਆਂ 'ਤੇ ਕਿੰਨਾ ਭਾਰ ਚੱਕੀ ਫਿਰਦੇ ਆ। we never talk about that. ਅਤੇ ਸਰਜਨ ਖੋਸਾ, ਮਾਈ ਨੈਕਸਟ ਕੁਐਸਚਨ ਟੂ ਯੂ ਇਜ਼, ਇਹ ਜਿਹੜਾ ਪ੍ਰੋਗਰਾਮ ਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ, ਜਿਹੜਾ ਕਿ ਪੁਲਿਸ ਆਫਿਸਰਸ ਨੂੰ ਹੈਲਪਸ ਦੈਮ ਵਿਦ ਟਰਾਮਾ, ਹੈਲਪਸ ਦੈਮ ਵਿਦ ਦੇਅਰ ਮੈਂਟਲ ਹੈਲਥ, ਤੁਹਾਨੂੰ ਨਹੀਂ ਲੱਗਦਾ ਥੋੜ੍ਹੀ ਜਿਹੀ ਲੇਟ ਸ਼ੁਰੂ ਹੋਇਆ? ਇਟ ਜਸਟ ਸਟਾਰਟਡ ਰੀਸੈਂਟਲੀ। ਪਹਿਲਾਂ ਇਹ ਕਿਉਂ ਨਹੀਂ ਇਹਦੇ ਉੱਤੇ ਫੋਕਸ ਕੀਤਾ ਜਾਂਦਾ ਸੀ? ਆਈ ਥਿੰਕ ਇਹ ਕਾਫੀ ਪਹਿਲਾਂ ਸ਼ੁਰੂ ਹੋ ਜਾਣਾ ਚਾਹੀਦਾ ਸੀ। ਹਾਂਜੀ, ਕਾਫੀ ਪਹਿਲਾਂ ਸ਼ੁਰੂ ਹੋ ਜਾਣਾ ਚਾਹੀਦਾ ਸੀ ਇਹ ਪ੍ਰੋਗਰਾਮ। ਪਰ ਦੇਖੋ ਕਿ ਸਰੀ ਪੁਲਿਸ ਦੀ ਮੈਂ ਗੱਲ ਕਰ ਸਕਦਾ ਕਿਉਂਕਿ ਇਹ ਨਵੀਨ ਪੁਲਿਸ ਸਰਵਿਸ ਹੈ ਇੱਕ। we're establishing this from ground up. ਹਾਂਜੀ, ਤਾਂ ਨਵੇਂ ਤੌਰ 'ਤੇ ਸ਼ੁਰੂ ਕੀਤਾ। we looked at the best practices across the country, even North America, ਵੀ ਕੀ ਵਧੀਆ ਚੱਲ ਰਹੀਆਂ, ਕੀ what are the gaps. ਹਾਂਜੀ, ਸੋ ਉਹ ਗੈਪਸ ਦੇਖਦੇ ਹੋਏ ਜਿਹੜੀ ਆਪਾਂ ਐਸਟੈਬਲਿਸ਼ ਕੀਤੀ ਹੈ ਪੁਲਿਸ ਸਰਵਿਸ, ਇਹਦੇ 'ਚ ਜਿੰਨੇ ਵੀ ਪ੍ਰੋਗਰਾਮ ਤੁਸੀਂ ਦੇਖੋਗੇ ਇਹਦੇ 'ਚ ਇੱਕ ਨਵੀਨਤਾ ਹੋਊਗੀ। ਸੋ ਇਹ ਵੈਲਨੈਸ ਪ੍ਰੋਗਰਾਮ ਵੀ ਉਸੇ ਨਵੀਨਤਾ ਦਾ ਹਿੱਸਾ।
ਇਹਦੇ ਨਾਲ ਇਕੱਲਾ ਇਹ ਨਹੀਂ ਹੈਗਾ ਕਿ ਪੁਲਿਸ ਆਫਿਸਰ ਦੇ ਟਰਾਮਾ ਰਿਲੇਟਡ ਹੈਲਪ ਹੈਗੀ ਹੈ, ਪਰ ਉਹਦੇ ਰਿਜ਼ਲਟ ਕੀ ਹੈਗੇ? ਰਿਜ਼ਲਟ ਉਹਦੇ ਇਹ ਹੋਣਗੇ, ਜਿਵੇਂ ਪਹਿਲਾਂ ਇੱਕ ਤਾਂ ਆਪਾਂ ਕਮਿਊਨਿਟੀ ਵੈਲਨੈਸ ਦੀ ਗੱਲ ਕੀਤੀ, ਹਾਂਜੀ, ਕਿ ਜੇ ਤੁਹਾਡਾ ਮਾਨਸਿਕ ਸਿਚੁਏਸ਼ਨ ਤੁਹਾਡੀ ਬੜੀ ਵਧੀਆ ਹੈਗੀ ਹੈ, ਸੰਤੁਲਨ ਤੁਹਾਡਾ ਸਹੀ ਹੈਗਾ, ਤੁਸੀਂ ਜਿਨ੍ਹਾਂ ਨੂੰ ਸਰਵ ਕਰ ਰਹੇ ਆ ਉਹਨਾਂ ਨੂੰ ਤੁਹਾਡੀ ਇੰਟਰੈਕਸ਼ਨ ਵਧੀਆ ਹੋਊਗੀ। ਬਿਲਕੁਲ। ਦੂਸਰਾ ਇਹ ਹੈਗਾ ਕਿ ਤੁਹਾਡੀਆਂ ਜਿਹੜੀਆਂ ਛੁੱਟੀਆਂ ਆ, ਮੈਡੀਕਲ ਛੁੱਟੀਆਂ, ਉਹ ਘਟਣਗੀਆਂ। ਇੱਕ ਡਾਇਰੈਕਟ ਕੋਰਿਲੇਸ਼ਨ ਹੈਗੀ ਆ ਕਿ ਜੇ ਤੁਸੀਂ ਸਿਹਤਮੰਦ ਹੋ ਫਿਜ਼ੀਕਲੀ ਤੇ ਮੈਂਟਲੀ, ਤਾਂ ਤੁਸੀਂ ਕੰਮ ਤੇ ਜਾਓਗੇ। ਜਦੋਂ ਸਟਰੈਸ ਤੁਹਾਨੂੰ ਬਹੁਤ ਵੱਧ ਜਾਂਦਾ, ਐਂਗਜ਼ਾਇਟੀ ਵੱਧ ਜਾਂਦੀ ਹੈ, ਇਟ ਸਲੋਲੀ ਸੀਪਸ ਇਨਟੂ the physical aspects of it as well. Very true. So ਉਹ ਵੀ ਇੱਕ ਤਰ੍ਹਾਂ ਦਾ, ਜਿਵੇਂ ਟੈਕਸ ਪੇਅਰ ਦੇ ਹਿਸਾਬ ਨਾਲ ਦੇਖੀਏ ਤਾਂ ਇਹ ਕਿ ਵਧੀਆ ਚੀਜ਼ ਆ ਵੀ ਵੈਕੈਂਸੀਜ਼ ਘੱਟਦੀਆਂ, ਛੁੱਟੀਆਂ ਤੇ ਘੱਟ ਜਾਂਦੇ ਆਫਿਸਰ, they will be out there serving you, ਹਾਂਜੀ, rather than ਆਪਣਾ ਮਾਨਸਿਕ ਤਣਾਅ ਕਰਕੇ ਘਰੇ ਬੈਠੇ ਹੋਣ। So that's the program in a nutshell. ਉਹਨਾਂ ਨੂੰ ਰੈਗੂਲਰ ਤੌਰ ਤੇ ਹੈਲਪ ਮਿਲਦੀ ਹੈ। ਜੇ ਕੋਈ ਮੰਨ ਲਓ ਕਿ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ, ਕਿਉਂਕਿ ਪੁਲਿਸ ਦੀ ਲਾਈਨ ਦੇ ਵਿੱਚ there is nothing routine about it, ਕਿ ਕੋਈ ਐਵਰੀ ਕਾਲ ਇਜ਼ ਡਿਫਰੈਂਟ। ਤੁਹਾਨੂੰ ਇਹ ਨਹੀਂ ਪਤਾ ਵੀ ਅਗਲੀ ਕਾਲ ਤੇ ਜਾਣਾ ਤਾਂ ਕਿਸ ਕਿਸਮ ਦੀ ਸਿਚੁਏਸ਼ਨ ਡੀਲ ਕਰਨੀ ਪੈਣੀ, ਕਾਲ ਕਦ ਆ ਜਾਊਗੀ, ਕਿਸ ਤਰ੍ਹਾਂ ਦੀ ਆਊਗੀ। ਸੋ ਉਹ ਜਦੋਂ ਬਾਹਰ ਆਉਂਦੇ ਉਸ ਕਾਲ ਤੋਂ, ਡੀਬਰੀਫ ਦੇ ਨਾਲ ਨਾਲ ਜਿਹੜਾ ਵੈਲਨੈਸ ਪ੍ਰੋਗਰਾਮ ਹੈਗਾ ਉਹਨਾਂ ਦੀ ਸਪੋਰਟ ਵੀ ਨਾਲ ਰਹਿੰਦੀ ਹੈ। ਐਂਡ ਆਈ'll give you an example, ਜਿਵੇਂ ਹੁਣ ਮੰਨ ਲਓ ਕਿ ਕੋਈ ਕਿਸੇ ਬੱਚੇ ਦੀ ਡੈਥ ਹੋ ਜਾਏ, ਕੋਈ ਐਕਸੀਡੈਂਟ ਹੋ ਜਾਏ ਜਾਂ ਕੁਛ ਵੀ ਹੋ ਗਿਆ, ਇਹ ਆਪਾਂ ਨੂੰ ਮੰਨਣਾ ਪੈਣਾ ਕਿ ਐਜ਼ ਹਿਊਮਨਸ ਆਪਾਂ ਨੂੰ ਸਾਰਿਆਂ ਨੂੰ ਹੀ ਕਿਸੇ ਨਾ ਕਿਸੇ ਲੈਵਲ 'ਤੇ, ਜੇ ਕੋਈ ਕਿਸੇ ਯੰਗ ਬੱਚੇ ਦੀ ਡੈਥ ਹੋ ਜਾਏ, ਬਹੁਤ ਜ਼ਿਆਦਾ ਇਫੈਕਟ ਕਰਦੀ ਹੈ। ਇਹ ਨਹੀਂ ਕਹਿੰਦੇ ਕਿ ਦੂਸਰਿਆਂ ਦੀ ਨਹੀਂ ਕਰਦੀ, ਪਰ the death of a child hits you different, ਖਾਸ ਕਰਕੇ ਜੇ ਤੁਹਾਡੇ ਆਪਣੇ ਬੱਚੇ ਹੋਣ ਘਰੇ ਜਾਂ ਕੋਈ ਰਿਸ਼ਤੇਦਾਰੀ 'ਚ ਹੋਣ, ਤੁਸੀਂ ਉਸ ਏਜ 'ਚ ਹੋਵੋ। ਪਰ ਮੈਂ ਦੇਖਿਆ ਕਿ ਓਵਰਆਲ ਦੇਖਿਆ ਬਹੁਤ ਵਾਰ ਇਹ ਚੀਜ਼ ਤੁਹਾਨੂੰ ਡਿਫਰੈਂਟ ਲੈਵਲਸ 'ਤੇ ਇਫੈਕਟ ਕਰ ਜਾਂਦੀ ਹੈ। ਸੋ ਇਹੋ ਜਿਹੀਆਂ ਜਦੋਂ ਕਾਲਸ ਆਉਂਦੀਆਂ ਤਾਂ ਵੈਲਨੈਸ ਪ੍ਰੋਗਰਾਮ ਇਜ਼ ਆਲਵੇਜ਼ ਦੇਅਰ ਔਨ ਅ ਸਟੈਂਡ ਬਾਏ, ਕਿ ਜਦੋਂ ਵਾਪਸ ਆਉਂਦੇ ਆਫਿਸਰ, they have the necessary support. That's true. So that is the program in itself. ਤੇ ਤੁਸੀਂ ਜਦ ਗੱਲ ਕੀਤੀ ਸੀ ਕਿ ਦੀ ਇਮੇਜ ਆਫ ਅ ਪੁਲਿਸ ਆਫਿਸਰ ਬੜਾ ਹੀ ਮੈਕਰੋ ਇਮੇਜ ਹੁੰਦੀ ਹੈ ਕਿ ਫਿਜ਼ੀਕਲੀ ਇੱਕਦਮ ਫਿਟ, ਮੈਂਟਲੀ ਵੀ ਅਸੀਂ ਐਜ਼ਿਊਮ ਕਰਦੇ ਹਾਂ ਬੜੇ ਸਟਰੋਂਗ ਹੈਗੇ ਆ। ਦੀ ਕੰਪੋਨੈਂਟ ਆਫ ਵਨਰੇਬਿਲਿਟੀ ਉਹ ਅਸੀਂ ਕਿਤੇ ਨਾ ਕਿਤੇ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਅਤੇ ਇਹ ਪ੍ਰੋਗਰਾਮ ਗਿਵਸ ਦੈਮ ਅ ਸਪੇਸ, ਉਹਨਾਂ ਨੂੰ ਥਾਂ ਦਿੰਦਾ ਹੈ ਜਿੱਥੇ ਉਹ ਵਨਰੇਬਲ ਹੋ ਸਕਣਗੇ। ਇਹ ਬਹੁਤ ਹੀ ਪੋਜ਼ੀਟਿਵ ਚੀਜ਼ ਆ ਇਸ ਪ੍ਰੋਗਰਾਮ ਦੀ। ਆਈ ਨੋ ਬਹੁਤ ਹੀ ਨਵਾਂ ਪ੍ਰੋਗਰਾਮ ਹੈਗਾ, ਬਟ ਆਈ ਰੀਅਲੀ ਵਾਂਟ ਟੂ ਆਸਕ ਕਿ ਇਹਦੇ ਨਾਲ ਫੈਮਲੀਜ਼ ਦੇ ਨਾਲ ਵੀ ਤੁਸੀਂ ਡੀਲ ਕਰਦੇ ਹੋ? ਜੇ ਕਿਸੇ ਪੁਲਿਸ ਆਫਿਸਰ ਦੀ ਡੈਥ ਹੋ ਜਾਵੇ, ਦ ਫੈਮਲੀ ਗੋਜ਼ ਥਰੂ ਟਰਾਮਾ, ਜਾਂ ਜੇ ਹੌਸਪੀਟਲ 'ਚ ਹੈਗੇ ਨੇ ਪੁਲਿਸ ਆਫਿਸਰ, ਕਿਡਸ, ਵਾਈਫਸ, ਹਸਬੈਂਡਸ, ਉਹਨਾਂ ਦੇ ਨਾਲ ਵੀ ਡੀਲਿੰਗ ਹੁੰਦੀ ਹੈ ਇਸ ਪ੍ਰੋਗਰਾਮ ਦੇ, ਇਸ ਪਲੈਟਫਾਰਮ ਦੇ ਉੱਤੇ, ਜਾਂ ਇਟਸ ਸਮਥਿੰਗ ਦੈਟ ਵੀ ਆਰ ਸਟਿਲ ਵਰਕਿੰਗ ਔਨ? ਨਹੀਂ, ਐਬਸੋਲਿਊਟਲੀ, ਕਿਉਂਕਿ ਜੇ ਆਪਾਂ ਦੇਖੀਏ ਆਫਿਸਰ ਜਦੋਂ ਕੋਈ ਇੰਜਰ ਵੀ ਹੋ ਜਾਂਦਾ ਹੈਗਾ, ਕਿਸੇ ਆਫਿਸਰ ਨੂੰ ਇੰਜਰੀ ਹੋ ਗਈ, ਸਟੈਬਿੰਗ ਹੋ ਗਈ, ਇਮੀਡੀਏਟਲੀ ਫੈਮਲੀ ਗੈਟਸ ਅਫੈਕਟਡ। ਸੋ ਉਹਨਾਂ ਨੂੰ ਵੀ ਉਵੇਂ ਸਪੋਰਟ ਦਿੰਦਾ ਹੈ ਪ੍ਰੋਗਰਾਮ, ਕਿਉਂਕਿ ਅਲਟੀਮੇਟਲੀ ਕੀ ਹੈਗਾ, ਵੀ ਆਰ ਆਲ ਪਾਰਟ ਆਫ ਦ ਸੇਮ ਫੈਮਲੀ। ਜੇ ਦੇਖਿਆ ਜਾਵੇ, ਤੁਸੀਂ ਆਫਿਸਰ ਲਾ ਲਓ, ਉਹ ਵੀ ਕਮਿਊਨਿਟੀ 'ਚ ਆਉਂਦੇ, ਫਿਰ ਕਮਿਊਨਿਟੀ ਦੀ ਹੈਲਥ ਇਫੈਕਟ ਹੁੰਦੀ ਹੈ। ਸੋ ਉਹਨਾਂ ਲਈ ਡਿਫਰੈਂਟ ਪ੍ਰੋਗਰਾਮਸ ਹੁੰਦੇ, ਜਿਵੇਂ ਵਿਕਟਿਮ ਸਰਵਿਸਿਜ਼ ਇੱਕ ਪ੍ਰੋਗਰਾਮ ਚਲਾਇਆ ਜਾਂਦਾ, ਉਹ RCMP ਕੋਲ ਵੀ ਹੈਗਾ ਪ੍ਰੋਗਰਾਮ, ਉਹ ਡਿਫਰੈਂਟ ਡਿਪਾਰਟਮੈਂਟਸ ਦੇ ਰਨ ਦੈਟ ਪ੍ਰੋਗਰਾਮ। ਦੈਟ ਇਜ਼ ਔਨ ਦ ਕਮਿਊਨਿਟੀ ਸਾਈਡ, ਕਮਿਊਨਿਟੀ ਵੈਲਨੈਸ, ਕਮਿਊਨਿਟੀ ਨੂੰ ਸਪੋਰਟ ਕਰਨਾ ਕਿਵੇਂ ਕਰਨਾ। ਸੋ ਜੇ ਕੋਈ ਡੋਮੈਸਟਿਕ ਵਾਇਲੈਂਸ ਦਾ ਸ਼ਿਕਾਰ ਹੋਇਆ ਤਾਂ ਉਹਨਾਂ ਨੂੰ ਪ੍ਰੋਸੈਸ ਦਾ ਨਹੀਂ ਕਈ ਵਾਰ ਪਤਾ ਹੁੰਦਾ। Going through the process itself may be traumatic for a lot of people. So ਉੱਥੇ ਫਿਰ ਵਿਕਟਿਮ ਸਰਵਿਸਿਜ਼ ਜਿਹੜੇ ਡਿਪਾਰਟਮੈਂਟ ਹੈਗੇ ਆ, ਐਜ਼ ਅ ਵੋਲੰਟੀਅਰਸ ਉਹ ਤੁਹਾਨੂੰ ਹੈਲਪ ਕਰਦੇ ਆ। ਸੋ ਵੈਲਨੈਸ ਜਿਹੜਾ ਓਵਰਆਲ, ਆਈ ਥਿੰਕ ਆਪਾਂ ਨੂੰ ਫੋਕਸ ਜਿਹੜਾ ਕਮਿਊਨਿਟੀ ਵੈਲਨੈਸ ਐਸਪੈਕਟ ਤੋਂ ਦੇਖ ਕੇ ਚੱਲੀਏ, ਕਿ ਇਹ ਆਪਣਾ ਇਕੱਲਾ ਇਹ ਨਹੀਂ ਕਿ ਘਰ ਹੈ, ਫਿਰ ਨੇਬਰਹੁੱਡ ਹੈ, ਫਿਰ ਕਮਿਊਨਿਟੀ ਹੈ। ਜਦੋਂ ਸਾਰਿਆਂ ਦੀਆਂ ਤੰਦਾਂ ਆਪਾਂ ਜੋੜ ਕੇ ਦੇਖਦੇ ਹਾਂ, we will start looking at this as a whole, not in silos. ਤੇ ਐਜ਼ ਅ ਕਮਿਊਨਿਟੀ ਜਦ ਅਸੀਂ ਸੋਚਦੇ ਹਾਂ, ਕਈ ਸਾਡੇ ਕਮਿਊਨਿਟੀ ਦੇ ਮੈਂਬਰਸ ਹੈਗੇ ਨੇ ਹੂ ਡੋਂਟ ਰੀਅਲਾਈਜ਼ ਕਿ ਇਹ ਪ੍ਰੋਗਰਾਮਸ ਦੀ ਕਿੰਨੀ ਵੈਲਿਊ ਹੁੰਦੀ ਹੈ। ਉਹਨਾਂ ਦੇ ਹਿਸਾਬ ਨਾਲ ਪਰਹੈਪਸ ਟੈਕਸ ਪੇਅਰਸ ਮਨੀ ਇਜ਼ ਬੀਇੰਗ ਵੇਸਟਡ ਔਨ ਸੱਚ ਪ੍ਰੋਗਰਾਮਸ। ਉਹਨਾਂ ਦੇ ਹਿਸਾਬ ਦੇ ਨਾਲ ਕਿ ਐਜ਼ ਅ ਪੁਲਿਸ ਆਫਿਸਰ ਤੁਹਾਨੂੰ ਪਤਾ ਹੈ ਕਿ ਇਹ ਜੋਬ ਕਿਹੋ ਜਿਹੀ ਹੈਗੀ ਆ, ਸੋ ਯੂ ਸ਼ੁੱਡ ਬੀ ਮੈਂਟਲੀ ਪ੍ਰੀਪੇਅਰਡ ਫॉर ਇਟ। ਅਤੇ ਉਹਨਾਂ ਨੂੰ ਤੁਸੀਂ ਜਸਟੀਫਾਈ ਕਿੱਦਾਂ ਕਰੋਗੇ ਇਹ ਪ੍ਰੋਗਰਾਮਸ? ਦੇਖੋ, ਪਹਿਲਾਂ ਇਸੇ ਕਰਕੇ ਮੈਂ ਟੈਕਸ ਪੇਅਰ ਦੀ ਗੱਲ ਕੀਤੀ ਸੀ, ਆਈ ਵਾਂਟ ਟੂ ਕਵਰ ਦੈਟ ਐਂਗਲ। ਹਾਂਜੀ, ਹੁਣ ਤੀ ਇਕੱਲੀ ਪੁਲਿਸਿੰਗ ਦੇ ਵਿੱਚ ਨਹੀਂ, ਆਪਾਂ ਜਿਹੜਾ ਵਰਡ ਰੈਜ਼ੀਲੀਅੰਸ ਹੈਗਾ ਨਾ, ਉਹਨੂੰ ਬੜੇ ਡਿਫਰੈਂਟ ਤਰੀਕੇ ਨਾਲ ਦੱਸਦੇ ਰਹੇ ਹਾਂ ਬੱਚਿਆਂ ਨੂੰ ਕਿ ਰੈਜ਼ੀਲੀਅੰਟ ਬਣ, ਕੋਈ ਗੱਲ ਨਹੀਂ, ਡਿੱਗ ਵੀ ਪਿਆ ਉੱਠ ਕੇ ਫਿਰ ਭੱਜ ਲਾ, ਕੀਪ ਗੋਇੰਗ, ਹੈ ਨਾ।
ਜੋ ਵੀ ਤੇਰੇ ਨਾਲ ਹੋ ਰਿਹਾ ਠੀਕ ਹੈ, ਤੈਨੂੰ ਪਤਾ ਹੈ, ਐਕਸਪੈਕਟਡ ਸੀ। ਈਵਨ ਸਪੋਰਟਸ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਇਸ ਚੀਜ਼ ਨੂੰ। ਪਰ ਮੇਰੇ ਹਿਸਾਬ ਨਾਲ ਜੋ ਮੇਰਾ ਆਪਣਾ ਓਪੀਨੀਅਨ ਹੈਗਾ, ਐਕਸਪੀਰੀਅੰਸ ਹੈਗਾ, resilience is not about keep going. It's about taking the knee ਜਦੋਂ ਲੋੜ ਹੈ। ਜਦੋਂ ਤੁਸੀਂ ਆਪਣੇ ਆਪ ਨੂੰ appropriate rest ਨਹੀਂ ਦਿੰਦੇ, you are going to break, ਚਾਹੇ ਮੈਂਟਲੀ ਚਾਹੇ ਫਿਜ਼ੀਕਲੀ। ਐਂਡ ਇਹ ਐਥਲੀਟਸ 'ਤੇ ਵੀ ਅਪਲਾਈ ਹੁੰਦਾ। ਸਪੋਰਟਸ ਦੇ ਵਿੱਚ ਤੁਹਾਨੂੰ ਕਈ ਵਾਰੀ ਕੰਪੀਟੀਸ਼ਨ 'ਚੋਂ ਕੈਂਸਲ ਵੀ ਕਰਨੇ ਪੈਂਦੇ ਆ, ਤੁਹਾਡੀ ਇੰਜਰੀ ਵੱਧ ਵੀ ਸਕਦੀ ਹੈ। ਸੋ ਇਹ ਚੀਜ਼ ਸਾਨੂੰ ਮਨ 'ਚ ਰੱਖ ਕੇ ਨਹੀਂ ਚੱਲਣੀ ਚਾਹੀਦੀ ਹੈ ਕਿ resilience ਆਪਾਂ ਇਸ ਤਰੀਕੇ ਨਾਲ ਸਿਖਾਇਆ ਕਰੀਏ ਕਿ ਯੈਸ ਯੂ ਹੈਵ ਟੂ ਬੀ ਮੈਂਟਲੀ ਸਟਰੋਂਗ, ਯੂ ਹੈਵ ਟੂ ਬੀ ਫਿਜ਼ੀਕਲੀ ਸਟਰੋਂਗ ਫॉर ਦਿਸ ਵਰਕ। ਇਸ 'ਚ ਕੋਈ ਸ਼ੱਕ ਨਹੀਂ, ਵੀ ਸ਼ੁੱਡ ਬੀ ਪ੍ਰੀਪੇਅਰਡ ਫॉर ਇਟ। ਪਰ ਨਾਲ ਇਹ ਵੀ ਪ੍ਰੀਪੇਅਰ ਹੋਈਏ ਕਿ ਇਟ ਵਿਲ ਇਫੈਕਟ ਅਸ ਸਮਹਾਓ। ਵੈਰੀ ਟਰੂ, ਰਾਈਟ। ਸੋ ਕਿਤੇ ਨਾ ਕਿਤੇ PTSD ਕਿਉਂ ਹੁੰਦੀ ਹੈ? ਜਿਹੜੇ ਫਰੰਟ ਲਾਈਨ ਵਰਕਰਸ ਹੈਗੇ ਆ, ਚਾਹੇ ਉਹ ਮਿਲਟਰੀ ਦੇ ਵਿੱਚ ਹੋਣ, ਚਾਹੇ ਪੁਲਿਸਿੰਗ ਦੇ ਵਿੱਚ, ਚਾਹੇ ਹਸਪੀਟਲ ਦੇ ਵਿੱਚ ਹੋਣ, ਸਟੈਟਸ ਤੁਸੀਂ ਪੜ੍ਹ ਕੇ ਦੇਖ ਲਿਓ। ਦੈਟਸ ਵਾਈ, ਬਿਕਾਜ਼ ਉਹ ਕਦੇ ਉਸ ਟ੍ਰੇਨ ਦੇ ਵਿੱਚੋਂ ਨਿਕਲਦੇ ਨਹੀਂ ਬਾਹਰ। ਦੇ ਡੋਂਟ ਸਟੈਪ ਆਊਟ ਆਫ ਦੈਟ ਜ਼ੋਨ। ਹਾਂਜੀ, ਇਫੈਕਟ ਤਾਂ ਤੁਹਾਨੂੰ ਕਰਨਾ ਹੀ ਕਰਨਾ ਚੀਜ਼ ਨੇ। ਜਦੋਂ ਵੀ ਤੁਸੀਂ ਕੁਛ ਮਾੜਾ, ਐਗਜ਼ਾਮਪਲ ਤੁਸੀਂ ਹੁਣ ਨਿਊਜ਼ ਸੁਣਨੀਆਂ ਬੰਦ ਕਰ ਦਿਓ 10 ਦਿਨ, ਤੁਹਾਡਾ ਦਿਮਾਗ ਹੋਰ ਤਰੀਕੇ ਦਾ ਸੋਚਣ ਲੱਗ ਪੈਂਦਾ। ਜੇ 24 ਘੰਟੇ ਤੁਸੀਂ ਨੈਗੇਟਿਵ ਨਿਊਜ਼ ਸੁਣੀ ਜਾਓਗੇ ਤੇ ਉਹ 'ਚ ਕਿਤੇ ਬੈਲੈਂਸ ਆਊਟ ਨਾ ਕਰੋ ਆਪਣੀ ਲਾਈਫ ਦੇ ਵਿੱਚ ਕਿ ਕੁਛ ਚੰਗਾ, ਕੋਈ ਮੈਡੀਟੇਸ਼ਨ, ਕੋਈ ਸਪਿਰਿਚੁਅਲਿਟੀ, ਚਾਹੇ ਪਾਠ ਪੂਜਾ, ਕੁਛ ਵੀ ਕਰਨ ਜੋ ਤੁਹਾਨੂੰ ਚੰਗਾ ਲੱਗਦਾ, ਉਹ ਨਾ ਕਰੋ। it'll have negative impact on you. Very true. So ਇਸ ਲੈਵਲ ਤੇ ਵੀ ਆਪਾਂ ਜਾ ਕੇ ਦੇਖ ਸਕਦੇ ਹਾਂ। but imagine going to a horrific scene ਜਿੱਥੇ ਡੈਡ ਬੋਡੀਜ਼ ਹੋਣ, ਬਲੱਡ ਹੋਵੇ, ਬਲੱਡ ਐਂਡ ਗੋਰ। ਸੋ ਉਹ ਚੀਜ਼ਾਂ ਤੁਹਾਨੂੰ ਇਫੈਕਟ ਕਰਨਗੀਆਂ। Very true. ਪਰ ਉਹਨੂੰ ਮਿਟੀਗੇਟ ਕਿਵੇਂ ਕਰਨਾ, ਆਪਣੇ ਆਪ ਨੂੰ ਤਿਆਰ ਕਿਵੇਂ ਕਰਨਾ, ਔਰ ਦੁਬਾਰਾ ਉਸੇ ਲਾਈਨ ਦੇ ਵਿੱਚ ਯੂਨੀਫਾਰਮ ਪਾ ਕੇ ਅਗਲੇ ਦਿਨ ਜਾਂ ਅਗਲੇ ਹਫਤੇ ਕੰਮ ਤੇ ਜਾਣਾ, it takes a lot of courage. It does, and this program helps you to, ਮੈਂ ਇਹ ਤਾਂ ਨਹੀਂ ਕਹਾਂਗੀ ਕਿ ਤੁਸੀਂ ਸਭ ਕੁਝ ਭੁੱਲ ਜਾਂਦੇ ਹੋ, ਪਰ ਔਨ ਡਿਊਟੀ ਤੁਸੀਂ ਕਿੱਦਾਂ ਫੇਰ ਵੀ ਜਾ ਸਕਦੇ ਹੋ despite all this happening around you. And when you need rest, ਜਦ ਆਰਾਮ ਕਰਨ ਦੀ ਲੋੜ ਆ ਦਿਮਾਗ ਨੂੰ, ਸਰੀਰ ਨੂੰ, ਪਹਿਲਾਂ ਤਾਂ ਆਈਡੈਂਟੀਫਾਈ ਕਰਨਾ ਜ਼ਰੂਰੀ ਆ ਕਿ ਮੈਨੂੰ ਆਰਾਮ ਦੀ ਲੋੜ ਆ। ਕਈ ਵਾਰੀ ਅਸੀਂ ਵੇਖਦੇ ਹਾਂ ਜਿੱਦਾਂ ਤੁਸੀਂ ਕਿਹਾ ਰੈਜ਼ੀਲੀਅੰਸ, ਕਿ ਨਹੀਂ ਮੈਂ ਤਾਂ ਕਰਨਾ ਹੀ ਆ ਜਾਂ ਮੈਂ ਤਾਂ ਜਾਣਾ ਹੀ ਆ, ਅਸੀਂ ਆਪਣੀ ਬੋਡੀ ਨੂੰ ਉਹ ਰੈਸਟ ਨਹੀਂ ਦਿੰਦੇ ਜੋ ਨੀਡਡ ਆ। ਸੋ ਆਈ ਥਿੰਕ ਦਿਸ ਪ੍ਰੋਗਰਾਮ ਹੈਲਪਸ ਇਨ ਆਈਡੈਂਟੀਫਾਈਂਗ ਕਿ ਨਹੀਂ ਹੁਣ ਤੁਹਾਨੂੰ ਥੋੜ੍ਹਾ ਜਿਹਾ ਵਨਰੇਬਲ ਹੋਣ ਦੀ ਲੋੜ ਆ, ਆਪਣੇ ਇਮੋਸ਼ਨਸ ਵਿਖਾਉਣ ਦੀ ਲੋੜ ਆ, ਰੈਕੋਗਨਾਈਜ਼ ਕਰਨ ਦੀ ਉਹਨਾਂ ਨੂੰ ਲੋੜ ਹੈ। ਐਂਡ ਦੈਨ ਯੂ ਹੈਵ ਟੂ ਕ੍ਰੀਏਟ ਅ ਸੇਫ ਸਪੇਸ। ਬਿਲਕੁਲ। ਹੁਣ ਮੈਂ ਜੇ ਹੁਣ ਜਿਹੜੇ ਲੋਕ ਜਾਂ ਲਿਸਨਰ ਇਸ ਲਾਈਨ ਦੇ ਵਿੱਚ ਨਹੀਂ ਹੈਗੇ, ਜੇ ਮੈਂ ਉਹਨਾਂ ਨੂੰ ਸਿੰਪਲੀਫਾਈ ਕਰਕੇ ਦੱਸਾਂ, ਆਪਣੀ ਕਮਿਊਨਿਟੀ ਦੇ ਵਿੱਚ ਕਾਫੀ ਕਿਹਾ ਜਾਂਦਾ, ਬਿਕਾਜ਼ ਆਪਾਂ ਪੰਜਾਬੀ ਰੇਡੀਓ ਸਟੇਸ਼ਨ 'ਤੇ ਬੈਠੇ ਹਾਂ, ਮੈਂ ਆਪਣੀ ਕਮਿਊਨਿਟੀ ਦੀ ਗੱਲ ਕਰੂੰਗਾ, ਨਾਟ ਟੂ ਬਲੇਮ ਐਨੀਬਡੀ। ਆਪਾਂ ਅਕਸਰ ਕਹਿੰਦੇ ਕਿ ਮੁੰਡਿਆਂ ਨੂੰ ਰੋਣਾ ਨਹੀਂ ਚਾਹੀਦਾ। ਬਿਲਕੁਲ, ਇਹ ਆਮ ਤੌਰ 'ਤੇ ਚੱਲਦਾ। ਯੂ ਨੋ, ਜੇ ਕੋਈ ਰੋ ਵੀ ਰਿਹਾ ਮੁੰਡਾ, ਤੂੰ ਕਿਉਂ ਕੁੜੀਆਂ ਵਾਂਗੂ ਰੋਈ ਜਾਣਾ। we are damaging those kids. Very true. ਉਹਨਾਂ ਨੂੰ ਸਟਰੋਂਗ ਨਹੀਂ ਬਣਾ ਰਹੇ ਆਪਾਂ, ਉਹਨਾਂ ਨੂੰ ਇਹ ਸਿਖਾ ਰਹੇ ਕਿ ਤੁਸੀਂ ਆਪਣੇ ਇਮੋਸ਼ਨਸ ਨੂੰ ਸ਼ੋ ਨਾ ਕਰੋ। ਦੂਸਰਾ, ਰੈਗੂਲੇਟ ਕਰਨਾ ਨਹੀਂ ਸਿਖਾ ਰਹੇ ਉਹਨਾਂ ਨੂੰ। ਜੇ ਉਸ ਬੱਚੇ ਨੂੰ ਆਪਾਂ ਕਹਿਤਾ ਕਿ ਤੂੰ ਇਮੋਸ਼ਨ ਆਪਣੇ ਐਕਸਪ੍ਰੈਸ ਹੀ ਨਹੀਂ ਕਰ ਸਕਦਾ, ਉਹ ਅੰਦਰ ਹੀ ਰਹਿਣੇ ਆ, ਫਿਰ ਉਹ ਚੀਜ਼ ਉਹਦੇ ਰਿਲੇਸ਼ਨਸ਼ਿਪ ਜਿਹੜੀ ਅੱਗੇ ਜਾ ਕੇ ਇਫੈਕਟ ਕਰੂਗੀ, professional relationship and personal relationship. Yes, because you don't know how to regulate your emotions. So it's very important to recognize ਜੋ ਤੁਹਾਡੇ 'ਤੇ ਅਸਰ ਹੁੰਦਾ ਕਿਸੇ ਵੀ ਚੀਜ਼ ਦਾ, let it out, ਉਹਨੂੰ ਸੇਫ ਇਨਵਾਇਰਮੈਂਟ ਦੇ ਵਿੱਚ ਕਿਵੇਂ ਕੱਢਣਾ। ਬਿਲਕੁਲ, ਅਤੇ ਸੇਫ ਇਨਵਾਇਰਮੈਂਟ ਕ੍ਰੀਏਟ ਕਰਨਾ ਇਜ਼ ਆਰ ਡਿਊਟੀ, ਆਰ ਜੋਬ। ਅਸੀਂ ਆਪਣੇ ਭਰਾਵਾਂ ਨੂੰ, ਆਪਣੇ ਬੇਟਿਆਂ ਨੂੰ ਜੇ ਅਸੀਂ ਇਹ ਕਹੀਏ ਕਿ ਯੂ ਕੈਨ ਬੀ ਵਨਰੇਬਲ, ਤੁਸੀਂ ਆਪਣੇ ਆਪ ਨੂੰ ਐਕਸਪ੍ਰੈਸ ਜ਼ਰੂਰ ਕਰੋ, ਦੈਟਸ ਆਰ ਜੋਬ ਐਜ਼ ਅ ਕਮਿਊਨਿਟੀ ਟੂ ਮੇਕ ਇਟ ਹੈਪਨ। ਸਾਜਨ ਖੋਸਾ, ਪੁਲਿਸ ਦੀ ਜੋਬ ਦੇ ਵਿੱਚ ਰਿਸਕ ਕਾਫੀ ਹੁੰਦੇ ਨੇ। ਲਾਈਫ ਤੁਸੀਂ ਆਪਣੀ ਜ਼ਿੰਦਗੀ, ਆਪਣੀ ਲਾਈਫ ਤੁਸੀਂ ਔਨ ਦ ਫਰੰਟ ਰੱਖਦੇ ਹੋ, ਅਤੇ ਜਿਹੜੇ ਲੋਕੀ ਸਪੈਸ਼ਲੀ ਯੂਥ ਜਿਹੜੇ ਇੰਟਰਸਟਿਡ ਨੇ ਇਨ ਜੁਆਇਨਿੰਗ ਦ ਪੁਲਿਸ ਫੋਰਸ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਮੈਂ ਕਹਿਣਾ ਕਿ ਇਹ ਕਾਫੀ ਰਿਵਾਰਡਿੰਗ ਜਿਹੜਾ ਜੋਬ ਹੈਗੀ ਹੈ। ਹਾਂਜੀ। ਸੋ ਯੈਸ ਦੇਅਰ ਆਰ ਰਿਸਕਸ, ਨੋ ਡਾਊਟ, ਪਰ ਰਿਸਕ ਤਾਂ ਆਪਾਂ ਜਦੋਂ ਘਰੋਂ ਤੁਰਦੇ ਹਾਂ, ਆਪਣੀ ਕਾਰ ਦੇ ਵਿੱਚ ਡਰਾਈਵ ਕਰਦੇ ਹਾਂ, ਦੇਅਰਜ਼ ਆਲਵੇਜ਼ ਅ ਰਿਸਕ। ਠੀਕ ਹੈ ਕਿ ਪੁਲਿਸਿੰਗ ਦੇ ਵਿੱਚ ਰਿਸਕ ਥੋੜ੍ਹੇ ਜ਼ਿਆਦਾ ਹੋ ਜਾਂਦੇ ਆ, ਕਿਉਂਕਿ ਵੀ ਡੀਲ ਵਿਦ ਲੋਟ ਆਫ ਅਨਨੋਨ ਸਿਚੁਏਸ਼ਨਸ। ਜਿਵੇਂ ਤੁਸੀਂ ਸਟੈਟਸ ਦੇਖਿਆ ਹੋਣਾ, ਆਰਮਡ ਰੋਬਰੀਜ਼ ਜਿਹੜੀਆਂ ਹੁੰਦੀਆਂ ਉਹ ਕਾਫੀ ਜ਼ਿਆਦਾ ਖਤਰਨਾਕ ਸਾਬਤ ਹੁੰਦੀਆਂ, ਕਈ ਵਾਰ ਫੈਟੈਲਿਟੀਜ਼ ਜ਼ਿਆਦਾ ਹੁੰਦੀਆਂ। ਡੋਮੈਸਟਿਕ ਵਾਇਲੈਂਸ ਕੇਸਿਸ ਦੇ ਵਿੱਚ ਦੇਖਿਆ ਕਿ ਸਟੈਟਸ ਦੱਸ ਰਿਹਾ ਕਿ ਉੱਥੇ ਜ਼ਿਆਦਾ ਡੈਥਸ ਹੁੰਦੀਆਂ ਪੁਲਿਸ ਦੀਆਂ, ਬਿਕਾਜ਼ ਇਮੋਸ਼ਨਸ ਆਰ ਰਨਿੰਗ ਹਾਈ। ਸੋ ਜੋ ਸੈਨੇਟ 'ਚ ਹੋਇਆ ਰੀਸੈਂਟਲੀ, ਉੱਥੇ ਵੀ ਹੁਣ ਜਿਹੜੀਆਂ ਰਿਪੋਰਟਸ ਆ ਰਹੀਆਂ ਕਿ ਦੇ ਵਾਂਟਡ ਟੂ ਕਿਲ ਦ ਕਾਪਸ। ਪਰ ਇਹਦੇ ਨਾਲ ਮੈਂ ਦੂਸਰਾ ਐਸਪੈਕਟ ਪੁਲਿਸਿੰਗ ਦਾ ਦੱਸਣਾ ਚਾਹੁੰਦਾ ਕਿ ਬੜੀ ਰਿਵਾਰਡਿੰਗ ਜੋਬ ਹੈਗੀ ਹੈ ਇਹ। ਜਿਹੜੇ ਸਕਿੱਲ ਤੁਸੀਂ ਇਹਦੇ 'ਚ ਐਕਵਾਇਰ ਕਰਨੇ ਆ, ਦੇ ਆਰ ਟਰਾਂਸਫਰੇਬਲ ਟੂ ਲੋਟ ਆਫ ਅਦਰ ਥਿੰਗਸ ਇਨ ਲਾਈਫ।
ਡਿਸਪਲਿਨ ਤੁਹਾਨੂੰ ਇਹ ਚੀਜ਼ ਸਿਖਾਉਂਦੀ ਹੈ, ਰਿਪੋਰਟ ਰਾਈਟਿੰਗ, ਐਡਮਿਨਿਸਟ੍ਰੇਟਿਵ ਵਰਕ, ਕੌਨਫਲਿਕਟ ਰੈਜ਼ੋਲੂਸ਼ਨ ਬਹੁਤ ਵੱਡਾ ਹੈਗਾ ਇਹਦੇ ਵਿੱਚ, ਆਪਣੇ ਆਪ ਨੂੰ ਕਿਵੇਂ ਹੈਂਡਲ ਕਰਨਾ, ਡਿਫਿਕਲਟ ਸਿਚੁਏਸ਼ਨਸ ਨੂੰ ਤੁਸੀਂ ਕਿਵੇਂ ਹੈਂਡਲ ਅਤੇ ਮੈਨੇਜ ਕਰਨਾ, ਵੱਡੇ ਵੱਡੇ ਇਵੈਂਟ ਤੁਸੀਂ ਕਿਵੇਂ ਔਰਗੇਨਾਈਜ਼ ਕਰਨੇ ਹੈਗੇ। ਸੋ ਬਹੁਤ ਸਾਰੇ ਐਸਪੈਕਟ ਤੁਸੀਂ ਪੁਲਿਸਿੰਗ ਦੇ ਵਿੱਚ ਸਿੱਖਦੇ ਆ। ਸੋ ਮੈਂ ਤਾਂ ਹਾਈਲੀ ਇਨਕਰੇਜ ਕਰੂੰਗਾ ਕਿ ਜਿਹੜੇ ਬੱਚੇ ਸਹੀ ਸੇਵਾ ਭਾਵਨਾ ਜਿਨ੍ਹਾਂ ਦੇ ਵਿੱਚ, ਹਾਂਜੀ, ਉਹ ਜ਼ਰੂਰ ਆਉਣੇ ਇਸ ਲਾਈਨ ਦੇ ਵਿੱਚ। ਔਰ ਸਭ ਤੋਂ ਜ਼ਿਆਦਾ ਜਿਹੜਾ ਮੈਨੂੰ ਲੱਗਦਾ ਹੈ ਕਿ ਜਿਹੜਾ ਪਿਆਰ ਤੁਹਾਨੂੰ ਮਿਲਦਾ ਕਮਿਊਨਿਟੀ ਵੱਲੋਂ, ਉਹਦਾ ਤਾਂ ਕੋਈ ਮੁੱਲ ਹੀ ਨਹੀਂ ਹੈਗਾ। ਕਿ ਜਿੱਥੇ ਵੀ ਤੁਸੀਂ ਜਾਂਦੇ ਆ, ਜਿਵੇਂ ਵੀ ਕਹਿ ਲਓ, ਇਸ ਸਟਿਲ ਅ ਰਿਸਪੈਕਟੇਬਲ ਜੋਬ। ਕੈਨੇਡਾ ਦੇ ਵਿੱਚ ਦੇਖਿਆ ਜਾਵੇ ਤਾਂ ਕਾਫੀ ਜ਼ਿਆਦਾ ਪੁਲਿਸ ਨੂੰ ਰਿਸਪੈਕਟ ਦਿੱਤੀ ਜਾਂਦੀ ਹੈ। ਯੈਸ, ਪਿਛਲੇ ਸਮਿਆਂ ਦੌਰਾਨ ਆਪਾਂ ਬਹੁਤ ਐਂਟੀ ਪੁਲਿਸ ਸੈਂਟੀਮੈਂਟ ਦੇਖਣ ਨੂੰ ਮਿਲਿਆ, ਪਰ ਉਹਦੇ ਨਾਲ ਨਾਲ ਜਿਵੇਂ ਵੀ ਇਹ ਪੁਲਿਸ ਆਫਿਸਰ ਹੋਰ ਜ਼ਿਆਦਾ ਵਧੀਆ ਕੰਮ ਕਰਨਗੇ ਕਮਿਊਨਿਟੀ ਦੇ ਨਾਲ ਰਲ ਕੇ, ਇਹ ਭਰਪਾ ਅਤੇ ਇਹ ਪਿਆਰ ਵਧੂਗਾ। ਸੋ ਯੂ ਆਰ ਗੋਇੰਗ ਟੂ ਗੇਨ ਸੋ ਮਚ ਫਰੋਮ ਦਿਸ। ਵੈਲ ਪੇਇੰਗ ਜੋਬ ਹੈਗੀ ਹੈ, ਸਿਕਿਉਰ ਜੋਬ ਹੈਗੀ ਹੈ, ਅਤੇ ਬੈਨੀਫਿਟਸ ਬੜੇ ਅੱਛੇ ਹੈਗੇ ਆ। ਸੋ ਮੈਂ ਤਾਂ ਇਹੀ ਕਹਿੰਦਾ ਕਿ ਜਿੰਨੇ ਵੀ ਆਪਣੀ ਇੱਕ ਡਾਇਵਰਸਿਟੀ ਦੀ ਜੇ ਆਪਾਂ ਗੱਲ ਕਰੀਏ, ਜ਼ਰੂਰੀ ਹੈ ਕਿ ਜੇ ਆਪਾਂ ਸਿਸਟਮ 'ਚ ਕੋਈ ਚੇਂਜ ਲਿਆਉਣੀ ਚਾਹੁੰਦੇ ਹਾਂ, ਵੀ ਹੈਵ ਟੂ ਬੀ ਪਾਰਟ ਆਫ ਦਾ ਸਿਸਟਮ। ਵੈਰੀ ਟਰੂ। ਡਿਸੀਜ਼ਨ ਮੇਕਿੰਗ ਟੇਬਲ 'ਤੇ ਸਾਨੂੰ ਬਹਿਣਾ ਪੈਣਾ, ਤਾਂ ਅਸੀਂ ਚੇਂਜ ਲਿਆ ਸਕਦੇ ਹਾਂ। ਸੋ ਜੇ ਅਸੀਂ ਚਾਹੁੰਦੇ ਕਿ ਪੁਲਿਸਿੰਗ ਇਹੋ ਜਿਹੀ ਹੋਣੀ ਚਾਹੀਦੀ ਹੈ, ਔਰ ਬਹੁਤ ਸਾਰੇ ਜਿਹੜੇ ਮੇਰੇ ਫੈਲੋ ਆਫਿਸਰਸ ਇਹੀ ਸੋਚ ਕੇ ਆਪਣੀਆਂ ਏਜੰਸੀਜ਼ ਤੋਂ ਛੱਡ ਕੇ ਇੱਥੇ ਸਰੀ 'ਚ ਆਏ ਸੀ, ਕਿ ਸਾਨੂੰ ਇਹ ਓਪਰਚੁਨਿਟੀ ਲੱਗੀ ਕਿ ਜੋ ਵੀ ਅਸੀਂ ਗੈਪਸ ਆਪਣੀ ਸਰਵਿਸ ਦੌਰਾਨ ਕਿਤੇ ਵੀ ਦੇਖੇ ਹੈ, ਦਿਸ ਇਜ਼ ਦ ਓਪਰਚੁਨਿਟੀ ਟੂ ਫਿਲ ਦੋਜ਼ ਗੈਪਸ। ਬਿਲਕੁਲ। ਅਤੇ ਨਵੇਂ ਤਰੀਕੇ ਨਾਲ ਸ਼ੁਰੂ ਕਰ ਸਕਦੇ ਹਾਂ ਆਪਾਂ। ਸੋ ਸਰੀ ਪੁਲਿਸ ਇਜ਼ ਹਾਇਰਿੰਗ, ਤਾਂ ਤੁਸੀਂ ਉਹਨਾਂ ਦੀ ਵੈਬਸਾਈਟ ਦੇ ਉੱਪਰ ਜਾ ਕੇ ਰਿਕਰੂਟਮੈਂਟ ਬਾਰੇ ਜ਼ਰੂਰ ਪੜ੍ਹੋ, ਔਰ ਆਪਣੇ ਬੱਚਿਆਂ ਨੂੰ ਇਨਕਰੇਜ ਕਰੋ ਕਿ ਇੱਧਰ ਨੂੰ ਜਾਣ ਜ਼ਰੂਰ। ਬਿਲਕੁਲ। ਐਂਡ ਬਾਈ ਜੁਆਇਨਿੰਗ ਦ ਪੁਲਿਸ ਫੋਰਸ, ਜਿੱਦਾਂ ਤੁਸੀਂ ਕਿਹਾ, ਇਟਸ ਪਬਲਿਕ ਸਰਵਿਸ, ਤੁਸੀਂ ਲੋਕਾਂ ਦੀ ਹੈਲਪ ਕਰਦੇ ਹੋ। ਬਟ ਆਈ ਹੈਵ ਟੂ ਆਸਕ ਯੂ ਦਿਸ, ਜਦ ਤੁਸੀਂ ਲੋਕਾਂ ਦੀ ਹੈਲਪ ਕਰਦੇ ਹੋ, ਤੁਸੀਂ ਤਾਂ ਯੂ ਗੋ ਥਰੂ ਸਮ ਟਰਾਮਾ, ਸਮ ਨੈਗੇਟਿਵ ਇਫੈਕਟਸ, ਪਰ ਜਿੱਦਾਂ ਜੋ ਯੂਥ ਹੁੰਦੇ ਨੇ ਜਿਹਦੇ ਨਾਲ ਤੁਸੀਂ ਡੀਲ ਕਰਦੇ ਹੋ, ਭਾਵੇਂ ਉਹ ਗੈਂਗ ਲਾਈਫ ਹੋਵੇ ਜਾਂ ਸਮਾਲ ਰੋਬਰੀ ਥੈਫਟ ਹੋਵੇ, ਉਹ ਵੀ ਦੇ ਆਲਸੋ ਗੋ ਥਰੂ ਸਮ ਟਰਾਮਾ, ਜਿਹਦੇ ਕਾਰਨ ਉਹ ਇਸ ਲਾਈਨ 'ਚ ਆਏ ਨੇ, ਜਾਂ ਜਦ ਫੜੇ ਜਾਂਦੇ ਨੇ ਅਤੇ ਉਹਨਾਂ ਨੂੰ ਰਿਅਲਾਈਜ਼ ਹੁੰਦਾ ਕਿ ਹੁਣ ਤਾਂ ਜ਼ਿੰਦਗੀ ਗਈ ਸਾਡੀ, ਤਬਾਹ ਹੋ ਗਈ, ਉਹ ਉਹਨਾਂ ਦਾ ਟਰਾਮਾ ਹੁੰਦਾ। ਅਤੇ ਜਿਹੜੇ ਸਾਡੇ ਗੈਂਗਸਟਰਸ ਨੇ ਜਾਂ ਇਸ ਲਾਈਨ 'ਚ ਲੋਕੀ ਵੜੇ ਹੋਏ ਨੇ, ਉਹਨਾਂ ਦੇ ਟਰਾਮਾ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਇਜ਼ ਦੇਅਰ ਅ ਸੈਂਸ ਆਫ ਐਮਪੈਥੀ ਦੇਅਰ, ਔਰ ਇਜ਼ ਇਟ ਕਿ ਤੁਸੀਂ ਬੁਰਾ ਕੰਮ ਕੀਤਾ ਹੈ, ਸੋ ਨਾਓ ਯੂ ਵਿਲ ਗੈਟ ਪਨਿਸ਼ਡ ਫॉर ਇਟ? ਦੇਖੋ, ਮੇਰਾ ਆਪਣਾ ਵਿਚਾਰ ਇਹੀ ਰਿਹਾ ਕਿ ਜਸਟ ਬਿਕਾਜ਼ ਤੁਸੀਂ ਯੂਨੀਫਾਰਮ ਪਾਈ ਹੈ, ਇਟ ਡਜ਼ਨਟ ਗਿਵ ਯੂ ਦ ਰੀਜ਼ਨ ਟੂ ਡਿਸਰਿਸਪੈਕਟ ਐਨੀਵਨ। ਤੁਸੀਂ ਆਪਣੀ ਜੋਬ ਜ਼ਰੂਰ ਕਰਨੀ ਹੈ। ਜੇ ਕਿਸੇ ਗੈਂਗਸਟਰ ਨੂੰ ਅਸੀਂ ਇਨਵੈਸਟੀਗੇਟ ਕਰਦੇ ਹਾਂ, ਉਹਨੂੰ ਅਰੈਸਟ ਕਰਨਾ ਸਾਡੀ ਇੱਕ ਜੋਬ ਹੈ, ਸਾਡੀ ਜ਼ਿੰਮੇਵਾਰੀ ਹੈ। ਪਬਲਿਕ ਸੇਫਟੀ ਮੇਨਟੇਨ ਕਰਨੀ ਸਾਡੀ ਜ਼ਿੰਮੇਵਾਰੀ ਹੈ। ਹਾਂਜੀ। ਪਰ ਪਰਸਨਲ ਲੈਵਲ 'ਤੇ ਉਸ ਇਨਸਾਨ ਨੂੰ ਇਨਸਲਟ ਕਰਨਾ ਜਾਂ ਉਹਦੀ ਕੁੱਟਮਾਰ ਕਰਨੀ, ਦੈਟ ਇਜ਼ ਨਾਟ ਮਾਈ ਜੋਬ। ਸੋ ਜਿਹੜੀ ਐਂਪਥੀ ਦੀ ਗੱਲ ਆਉਂਦੀ ਹੈ, ਇਹ ਇੱਕ ਸਾਈਕਲ ਹੁੰਦਾ ਹੈ। ਜਦੋਂ ਆਪਾਂ ਕਿਸੇ ਯੂਥ ਨੂੰ ਦੇਖਦੇ ਹਾਂ ਕਿ ਉਹ ਗਲਤ ਪਾਸੇ ਪੈ ਗਿਆ, ਫਰਸਟ ਇੰਸਟੈਂਸ ਆਪਣੀ ਹੋਣੀ ਚਾਹੀਦੀ, ਹਾਊ ਡੂ ਵੀ ਗੈਟ ਦਿਸ ਯੂਥ ਆਊਟ ਆਫ ਦਿਸ ਗੇਮ, ਜਿਹੜੀ ਗੈਂਗਸ ਦੀ ਗੇਮ ਚੱਲਦੀ ਹੈ। ਅਗਰ ਉਹੀ ਇਨਸਾਨ ਗੋਲੀਆਂ ਚਲਾ ਰਿਹਾ, ਪਬਲਿਕ ਸੇਫਟੀ ਰਿਸਕ 'ਚ ਪਾ ਰਿਹਾ, ਆਵਰ ਫਰਸਟ ਪ੍ਰਾਇਓਰਟੀ ਇਜ਼ ਪਬਲਿਕ ਸੇਫਟੀ। ਸੋ ਉਹਨੂੰ ਕੰਟੇਨ ਕਰਨਾ, ਉਹਨੂੰ ਉਸ ਕੰਮ 'ਚੋਂ ਕੱਢਣਾ ਸਾਡੀ ਜ਼ਿੰਮੇਵਾਰੀ ਹੈਗੀ, ਚਾਹੇ ਉਹ ਜੇਲਸ ਦੇ ਥਰੂ ਹੋਵੇ, ਫਿਰ ਉਹਦਾ ਰਿਫੋਰਮ ਹੋਵੇ, ਵਟ ਐਵਰ ਇਟ ਟੇਕਸ। ਪਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਿਹੜੇ ਬੱਚੇ ਇੱਧਰ ਨੂੰ ਜਾਂਦੇ ਆ, ਦੇ ਕੈਰੀ ਦੇਅਰ ਓਨ ਟਰਾਮਾ। That's true. So generational trauma ਵੀ ਹੁੰਦਾ, childhood trauma plays a huge role in how we behave in our life. So ਜਿਹੜੇ ਇੱਧਰ ਨੂੰ ਗਏ ਵੀ ਹੋਏ ਆ, ਇਹ ਲਾਈਫ ਇੰਨੀ ਈਜ਼ੀ ਨਹੀਂ ਹੈਗੀ ਕਿ ਦੋ ਪੁੜੀਆਂ ਵੇਚੀਆਂ ਤੇ ਘਰੇ ਜਾ ਕੇ ਸੌਂ ਕੇ ਤੇ ਪੈਸੇ ਬਣ ਗਏ। ਯੂ ਆਰ ਕੌਨਸਟੈਂਟਲੀ ਲਿਵਿੰਗ ਅੰਡਰ ਪੈਰਾਨੋਇਆ। ਵੈਰੀ ਟਰੂ। ਕਿ ਕਿੱਥੋਂ ਗੋਲੀ ਆ ਜਾਣੀ ਹੈ, ਕਦੋਂ ਪੁਲਿਸ ਨੇ ਫੜ ਲੈਣਾ ਹੈ, ਕਦੋਂ ਰਾਈਵਲ ਗੈਂਗਸ ਨੇ ਮੈਨੂੰ ਚੱਕ ਕੇ ਲੈ ਜਾਣਾ ਜਾਂ ਮੇਰਾ ਪ੍ਰੋਡਕਟ ਖੋ ਕੇ ਲੈ ਜਾਣਾ। ਦੈਟ ਕਾਈਂਡ ਆਫ ਲਾਈਫ ਜਿਹੜੀ ਹੈ ਨਾ, ਉਹ ਤੁਹਾਡਾ ਇੱਕ ਫੀਅਰ ਤੁਹਾਡੇ 'ਤੇ ਕ੍ਰੀਏਟ ਕਰਦੀ ਹੈ। ਬਿਲਕੁਲ। ਅਤੇ ਉਹ ਫੀਅਰ ਫਿਰ ਐਂਗਜ਼ਾਈਟੀ ਐਂਡ ਸਟਰੈਸ, ਦੇਅਰ ਆਰ ਲੋਟ ਆਫ ਫੈਕਟਰਸ ਦੈਟ ਕਮ ਇਨ ਟੂ ਪਲੇ। ਵੈਰੀ ਟਰੂ। ਸੋ ਉਹਨਾਂ ਨੂੰ ਸਮਝਣਾ। ਹੁਣ ਕਈ ਜਿਹੜੇ ਨੋਨ ਗੈਂਗਸਟਰਸ ਨਾਲ ਗੱਲ ਹੋਈ ਜਦੋਂ, ਅਤੇ ਪਿਛਲੀਆਂ ਉਹਨਾਂ ਦੀਆਂ ਲੇਅਰਸ ਜਦੋਂ ਆਪਾਂ ਖੋਲ੍ਹ ਕੇ ਦੇਖਦੇ ਹਾਂ, ਅਤੇ ਉਹਨਾਂ ਨੇ ਦੱਸਿਆ ਕਿ ਮਾਈ ਡੈਡ ਯੂਜ਼ ਟੂ ਬੀਟ ਮਾਈ ਮਮ ਅਪ ਐਵਰੀ ਸਿੰਗਲ ਡੇ, ਹੈ ਨਾ। ਅਤੇ ਬੱਚੇ ਕੋਰਨਰ 'ਚ ਬਹਿ ਕੇ ਰੋਂਦੇ ਸੀ, ਕੁਛ ਕਰ ਨਹੀਂ ਸਕਦੇ ਸੀ। ਹੁਣ ਉਹੀ ਬੱਚਾ 6 ਫੁੱਟ 3 ਇੰਚ ਦਾ ਹੋ ਗਿਆ, ਹੀ ਸਟਰੋਂਗ, ਹੀ ਕੈਨ ਰਿਐਕਟ, ਹੀ ਕੈਨ ਰਿਸਪੌਂਡ, ਹੈ ਨਾ। ਤਾਂ ਉਹਦਾ ਜਿਹੜਾ ਐਗਰੈਸ਼ਨ ਬਿਲਡਅਪ ਹੋਇਆ ਸੀਗਾ, ਉਹ ਬਾਹਰ ਆਉਂਦਾ ਹੈ ਹੁਣ। ਸੋ ਵੀ ਹੈਵ ਟੂ ਅੰਡਰਸਟੈਂਡ ਪੀਪਲ ਐਟ ਅ ਵੈਰੀ ਬੇਸਿਕ ਹਿਊਮਨ ਲੈਵਲ, ਅਤੇ ਫਿਰ ਹੀ ਆਪਾਂ ਨੂੰ ਸਰਵ ਕਰ ਸਕਦੇ ਹਾਂ। That's true, and that changes the image of policing. You know, ਜਦ ਅਸੀਂ ਪੁਲਿਸ ਦੇ ਬਾਰੇ ਸੋਚਦੇ ਹਾਂ, ਸਾਨੂੰ ਲੱਗਦਾ ਹੈ ਕਿ ਬਸ ਮਾਰ ਕੁੱਟ, ਜੇਲ ਟਾਈਮ, ਇਹੀ ਪੁਲਿਸਿੰਗ ਹੁੰਦੀ ਹੈ। ਬਟ ਤੁਸੀਂ ਕਿਸ ਇਨਸਾਨ ਨੂੰ ਕਿੱਦਾਂ ਸਮਝਦੇ ਹੋ ਐਟ ਅ ਬੇਸਿਕ ਹਿਊਮਨ ਲੈਵਲ, ਜਿੱਦਾਂ ਤੁਸੀਂ ਕਿਹਾ, that is also a big part of policing.
ਐਂਡ ਦੇ ਵਿੱਚ ਹੀ ਸਾਜਨ ਖੋਸਾ, ਆਈ ਹੈਵ ਅ ਕੁਐਸਚਨ ਫॉर ਯੂ. ਮੈਂ ਟਵੀਟ ਵੇਖਿਆ ਸੀਗਾ ਜੀ ਸਮ ਟਾਈਮ ਅਗੋ, ਐਂਡ ਇਟਸ ਅ ਵੈਰੀ ਡਿਸਟਰਬਿੰਗ ਵਨ, ਪਰ ਮੈਂ ਇਹਦੇ ਬਾਰੇ ਡਿਸਕਸ਼ਨ ਤੁਹਾਡੇ ਨਾਲ ਕਰਨਾ ਚਾਹਾਂਗੀ. ਮੈਂ ਤੁਹਾਨੂੰ ਪੜ੍ਹ ਕੇ ਦੱਸਦੀ ਹਾਂ. ਇਹ ਟਵੀਟ ਦੇ ਵਿੱਚ ਲਿਖਿਆ ਹੋਇਆ ਸੀ, ਐਮ ਆਈ ਦੀ ਓਨਲੀ ਵਨ ਹੂ ਇਜ਼ ਅਨੋਇਡ ਬਾਏ ਹਾਊ ਮਚ ਕੈਨੇਡੀਅਨ TV coverage is being wasted on a police officer's funeral. They are appropriately compensated for the risks they experience. Police are not gods. There's somebody who is from this field, ਤੁਹਾਡੇ ਸਾਥੀ, ਤੁਹਾਡੇ ਨਾਲ ਦੇ colleagues. How do you feel about somebody from the public ਜਿਨ੍ਹਾਂ ਦੀ ਤੁਸੀਂ ਸੇਵਾ ਕਰਨ 'ਚ ਇਸ ਪ੍ਰੋਫੈਸ਼ਨ 'ਚ ਆਏ ਸੀਗੇ ਵਿਦ ਦੈਟ ਮੋਟਿਵ, ਉਹ ਤੁਹਾਡੇ ਬਾਰੇ, ਤੁਹਾਡੇ ਪ੍ਰੋਫੈਸ਼ਨ ਬਾਰੇ ਇਹ ਉਹਨਾਂ ਦੀ ਸੋਚ ਹੈਗੀ ਆ. ਸੋ ਵਾਟ ਇਜ਼ ਯੋਰ ਰਿਸਪੌਂਸ ਟੂ ਦਿਸ? ਦੇਖੋ, ਮੇਰਾ ਹੈਗਾ ਕਿ ਵਿਚਾਰ ਆਪਣੇ ਆਪਣੇ. ਐਵਰੀ ਪਰਸਨ ਇਜ਼ ਐਂਟਾਈਟਲਡ ਟੂ ਦੇਅਰ ਓਪੀਨੀਅਨ. ਪਰ ਇੱਕ ਤਾਂ ਮੈਂ ਇੱਕ ਗੱਲ ਨਾਲ ਐਗਰੀ ਕਰਦਾ ਕਿ ਪੁਲਿਸ ਆਰ ਨਾਟ ਗॉड. ਦੈਟਸ ਟਰੂ. we're part of you, we're part of the community. But it'll be really interesting to know ਕਿ ਇਸ ਇਨਸਾਨ ਦੀ ਇੰਟਰੈਕਸ਼ਨ ਪੁਲਿਸ ਨਾਲ ਕਿਹੋ ਜਿਹੀ ਰਹੀ ਹੋਊਗੀ. Would that have changed anything in his mindset? ਮੇਰੇ ਹਿਸਾਬ ਨਾਲ ਜਦੋਂ ਕੋਈ ਪੁਲਿਸ ਆਫਿਸਰ ਲਾਈਨ ਆਫ ਡਿਊਟੀ 'ਚ ਉਹਦੀ ਜਾਨ ਜਾਂਦੀ ਹੈ, these funerals are an opportunity for us to come together as a one family. ਤੇ ਉੱਥੇ ਇਕੱਲੀ ਪੁਲਿਸ ਦੀ ਨਹੀਂ, ਕਮਿਊਨਿਟੀ ਦੀ ਵੀ ਬਹੁਤ ਸਪੋਰਟ ਹੁੰਦੀ ਹੈ. I have seen a lot of people glued to TV. ਜੇ ਉਹ ਨਹੀਂ ਫਲਾਈ ਕਰਕੇ ਜਾ ਸਕਦੇ, they take part in that. ਪੁਲਿਸ ਮੈਮੋਰੀਅਲ ਹੁੰਦਾ ਹਰ ਸਾਲ. ਸੋ ਬੱਚੇ ਕਿਤੇ ਆਪਣੇ ਲੈ ਕੇ ਜਾਓ, you will feel part of that community. ਆਪਾਂ ਇਕੱਠੇ ਹੀ ਹਾਂ, ਆਪਾਂ ਵੱਖ-ਵੱਖ ਨਹੀਂ. ਜਦੋਂ ਆਪਾਂ ਵੱਖ-ਵੱਖ ਹੋ ਕੇ ਦੇਖਣਾ ਸ਼ੁਰੂ ਕਰ ਦਿੰਦੇ ਹਾਂ, that's when the problems comes. Very true. So ਇਹ ਜ਼ਰੂਰੀ ਹੈ ਕਿ again it comes down to mindset, it comes down to our own experience. ਸਾਡਾ ਕੀ ਐਕਸਪੀਰੀਅੰਸ ਹੈ? ਮੰਨ ਲਓ ਕਿ ਇਸ ਇਨਸਾਨ ਨੇ ਪੁਲਿਸ ਨਾਲ ਬਹੁਤ ਵਧੀਆ ਪੋਜ਼ਿਟਿਵ ਐਕਸਪੀਰੀਅੰਸ ਕਿਤੇ ਹੋਇਆ ਹੋਵੇ, ਪੁਲਿਸ ਆਫਿਸਰ ਨੇ ਇਹਦੀ ਹੈਲਪ ਕੀਤੀ ਹੋਊ ਕਿਤੇ, would this person be saying the same thing? So we have to look at all those aspects. Very true. ਜਿੰਨਾ ਪਿਆਰ ਵੰਡੋਗੇ ਓਨਾ ਪਿਆਰ ਤੁਹਾਨੂੰ ਮਿਲੂਗਾ. But then again, ਜੇ ਨਹੀਂ ਵੀ ਹੋਇਆ, that's okay. That is that person's opinion. ਸਾਨੂੰ ਉਹਨੂੰ ਉਸੇ ਤਰੀਕੇ ਤੇ ਛੱਡ ਦੇਣਾ ਚਾਹੀਦਾ. ਜਿੱਦੇ ਤੁਹਾਡਾ ਓਪੀਨੀਅਨ ਬਣਿਆ ਸੀਗਾ ਪੁਲਿਸ ਬਾਰੇ ਵਿਦ ਯੋਰ ਇੰਟਰੈਕਸ਼ਨ ਵਿਦ ਦ ਕਾਪ ਯੂ ਵਰ ਮੈਂਸ਼ਨਿੰਗ, ਐਂਡ ਦੈਟ ਇੰਸਪਾਇਰਡ ਯੂ, ਤੁਸੀਂ ਇੰਸਪਾਇਰ ਹੋਏ ਕਿ ਮੈਨੂੰ ਇਹ ਫੀਲਡ ਜੁਆਇਨ ਕਰਨੀ ਚਾਹੀਦੀ ਹੈ. ਅਤੇ ਕਿਤੇ ਨਾ ਕਿਤੇ ਵੀ ਆਰ ਆਲ ਰਿਸਪੋਂਸੀਬਲ ਕਿ ਅਸੀਂ ਇੱਕ ਦੂਜੇ ਦੇ ਨਾਲ ਇੰਟਰੈਕਟ ਕਿੱਦਾਂ ਕਰਦੇ ਹਾਂ. ਐਂਡ ਆਈ ਥਿੰਕ ਇਟ ਬ੍ਰਿੰਗਸ ਬੈਕ ਦ ਪੁਆਇੰਟ, ਇਟ ਬ੍ਰਿੰਗਸ ਹੋਮ ਦ ਪੁਆਇੰਟ ਕਿ ਇਸ ਕਰਕੇ ਹੀ ਵੈਲਨੈਸ ਪ੍ਰੋਗਰਾਮ ਵਰਗੇ ਪ੍ਰੋਗਰਾਮ ਚਾਹੀਦੇ ਨੇ, ਤਾਂ ਕਿ ਜਦ ਅਸੀਂ ਪਬਲਿਕ ਨਾਲ ਇੰਟਰੈਕਟ ਕਰੀਏ, ਇਟਸ ਪੋਜ਼ਿਟਿਵ, ਇਟਸ ਇੰਸਪਾਇਰਿੰਗ, ਅਤੇ ਉਹਨਾਂ ਨੂੰ ਘਬਰਾਹਟ ਨਾ ਹੋ ਕਿ ਪੁਲਿਸ ਆ ਗਈ, ਅਨਲੈਸ ਤੁਸੀਂ ਕੁਝ ਗਲਤ ਕੰਮ ਕੀਤਾ ਹੈ. ਪਰ ਜੇ ਤੁਸੀਂ ਇਫ ਯੂ ਆਰ ਅ ਨੋਰਮਲ ਪਰਸਨ ਅਤੇ ਤੁਹਾਨੂੰ ਚੰਗਾ ਲੱਗੇ ਕਿ ਥੋੜ੍ਹਾ ਜਿਹਾ ਹੌਸਲਾ ਹੋਵੇ ਕਿ ਪੁਲਿਸ ਹੁਣ ਸਾਡੇ ਨਾਲ ਆ ਗਈ. ਪੁਲਿਸ ਦੀ ਗੱਡੀ ਤਾਂ ਮੇਰੇ ਪਿੱਛੇ ਹੋਵੇ ਤਾਂ ਮੈਂ ਵੀ ਡਰ ਜਾਂਦਾ ਕਦੇ ਕਦੇ, ਰਾਈਟ? ਸੋ ਇਹ ਨਹੀਂ, ਕਈ ਵਾਰੀ ਆਪਣਾ ਜਿਹੜਾ ਮਾਨਸਿਕ ਇੱਕ ਬਣਿਆ ਹੁੰਦਾ, ਇਮੇਜ ਬਣੀ ਹੁੰਦੀ, ਇਮੇਜ ਬਣੀ ਹੋਈ ਹੈ, ਹਾਂਜੀ, ਉਹ ਕਈ ਵਾਰੀ ਆਪਾਂ ਡਿਪੈਂਡਿੰਗ ਔਨ ਵੇਅਰ ਵੀ ਕੇਮ ਫਰੋਮ ਤੇ ਕਿਸ ਤਰ੍ਹਾਂ ਦਾ ਭਾਰ ਅਸੀਂ ਜਾਂ ਪਰਸੈਪਸ਼ਨ ਪੁਲਿਸ ਦੀ ਲੈ ਕੇ ਇੱਥੇ ਆਏ ਹਾਂ. ਹਾਂਜੀ, ਬਹੁਤ ਸਾਰੀਆਂ ਫੈਮਿਲੀ ਸਾਡੇ ਨਾਲ ਇੰਟਰੈਕਟ ਕਰਨੀਆਂ ਚਾਹੁੰਦੀਆਂ, ਪਰ ਹਮੇਸ਼ਾ ਕਹਿੰਦੇ ਕਿ ਵਰਦੀ ਪਾ ਕੇ ਸਾਡੇ ਘਰੇ ਨਾ ਆਇਓ, ਕਿਉਂਕਿ there's a stigma attached to it, ਹੈ ਨਾ? ਪੰਜਾਬੀ 'ਚ ਤਾਂ ਆਮ ਹੀ ਕਹਾਵਤ ਹੀ ਹੈ ਵੀ ਪੁਲਿਸ ਵਾਲੇ ਦੀ ਨਾ ਯਾਰੀ ਚੰਗੀ ਨਾ ਦੁਸ਼ਮਣੀ. ਉਹ ਸਾਨੂੰ ਬੰਦ ਕਰਨਾ ਚਾਹੀਦਾ ਉਹ ਸਾਰਾ ਕੁਛ. ਪਰ ਇਟ ਵਿਲ ਓਨਲੀ ਹੈਪਨ ਜਦੋਂ ਪੁਲਿਸ 10 ਕਦਮ ਚੱਲ ਕੇ ਕਮਿਊਨਿਟੀ ਵੱਲ ਜਾਊਗੀ. ਓਨਸ ਇਜ਼ ਔਨ ਅਸ, ਪਰ ਐਟ ਦ ਸੇਮ ਟਾਈਮ ਕਮਿਊਨਿਟੀ 'ਤੇ ਵੀ ਹੈਗਾ ਕਿ ਉਹ ਵੀ ਸਾਨੂੰ ਓਪਨ ਆਰਮਸ ਦੇ ਨਾਲ ਵੈਲਕਮ ਕਰੇ. ਬਿਲਕੁਲ. ਪਰ ਆਈ ਅਸ਼ੋਰ ਯੂ ਸਰੀ ਪੁਲਿਸ ਸਰਵਿਸ ਦੇ ਜਿੰਨੇ ਵੀ ਮੈਂਬਰਸ ਆਏ ਇਹੀ ਸੋਚ ਲੈ ਕੇ ਆਏ ਹੈਗੇ, and we are going to build very strong community relationships. Te Sajan Khosa, thank you so much first of all for coming in and making this show what it is. ਤੁਹਾਡੇ ਵਿਚਾਰਾਂ ਤੋਂ ਬਗੈਰ, ਤੁਹਾਡੇ ਨਾਲ ਗੱਲਬਾਤ ਕਰਨ ਤੋਂ ਬਗੈਰ the show wouldn't be what it is today right now, so thank you for that. ਤੇ ਜਾਣ ਤੋਂ ਪਹਿਲਾਂ I would like to ask you, ਜਿਹੜੇ ਵੀ ਸਾਡੇ youth are excited about joining the police, ਉਹਨਾਂ ਨੂੰ ਸ਼ੌਕ ਆ community service ਦਾ, what are a few things you would advise them, something to be mindful of, not just the youth but their parents too? I think ਮਾਵਾਂ ਨੂੰ convince ਕਰਨਾ ਥੋੜਾ ਜਿਹਾ difficult ਹੁੰਦਾ ਹੈ, especially for jobs like these. So what's some piece of advice you have for them? ਆਪਣੀ ਹਿਸਟਰੀ ਵੱਲ ਝਾਤ ਮਾਰੋ ਸਾਰੇ ਜਾਣੇ, ਦੇਖੋ ਕਿ ਸਾਡਾ ਐਜ਼ ਅ ਕਮਿਊਨਿਟੀ ਯੂਨੀਫਾਰਮ ਦੇ ਵਿੱਚ ਕਿੰਨਾ ਸੈਕਰੀਫਾਈਸ ਰਿਹਾ ਹੈਗਾ. ਸੋ ਕੀਪਿੰਗ ਦੈਟ ਇਨ ਮਾਈਂਡ, ਵੀ ਸ਼ੁੱਡ ਡੈਫੀਨਿਟਲੀ ਇਨਕਰੇਜ ਆਵਰ ਕਿਡਸ ਟੂ ਗੋ ਇਨਟੂ ਦਿਸ ਲਾਈਨ, ਜਿਨ੍ਹਾਂ ਨੂੰ ਸ਼ੌਕ ਆ. I'm also not very supportive ਕਿ ਬੱਚਿਆਂ ਨੂੰ ਧੱਕੇ ਨਾ ਭੇਜੋ ਕਿਸੇ ਲਾਈਨ ਵੱਲ. Find what's in them, ਉਹਨਾਂ ਦੀ ਕਾਲਿੰਗ ਕੀ ਹੈਗੀ ਆ, ਅਤੇ ਜੇ ਉਹਨਾਂ ਦਾ ਕਮਿਊਨਿਟੀ ਦੀ ਸੇਵਾ ਭਾਵਨਾ ਹੈਗੀ ਆ, ਡੈਫੀਨਿਟਲੀ ਦਿਸ ਇਜ਼ ਅ ਪ੍ਰੋਫੈਸ਼ਨ ਟੂ ਗੋ ਇਨ, ਇੱਕ ਆਪਸ਼ਨ ਐਜ਼ ਐਨ ਆਪਸ਼ਨ. ਪਰ ਇਹਨੂੰ ਕਰਨ ਲਈ ਤੁਹਾਨੂੰ ਪ੍ਰੈਪ ਵਰਕ ਕਾਫੀ ਕਰਨਾ ਪੈਂਦਾ. ਇਟਸ ਪੋਸੀਬਲ, ਇਟਸ ਡੂਏਬਲ, ਮੈਂ ਕਰ ਲਿਆ, ਸਾਰੇ ਕਰ ਸਕਦੇ ਆ.
ਪਰ ਇੱਕ ਤਾਂ ਇਹ ਕਿ ਆਪਣੀ ਬੈਕਗਰਾਊਂਡ ਜਿਹੜੀ ਬੜੀ ਕਲੀਨ ਰੱਖਣੀ ਪੈਂਦੀ ਹੈ ਥਰੂ ਆਊਟ ਹਾਈ ਸਕੂਲਸ ਐਂਡ ਥਰੂ ਆਊਟ ਪ੍ਰੀਟੀ ਮਚ ਲਾਈਫ। ਆਪਣੀ ਜਿਹੜੀ ਫਰੈਂਡਸ ਦੀ ਚੋਇਸਿਸ ਤੁਸੀਂ ਬਹੁਤ ਵਧੀਆ ਬਣਾ ਕੇ ਰੱਖੋ। ਮਾੜੇ ਅਨਸਰਾਂ ਨਾਲ ਘੁੰਮੋਗੇ ਤੁਹਾਡੀ ਬੈਕਗਰਾਊਂਡ 'ਤੇ ਇਫੈਕਟ ਪਊਗਾ, ਕਿਉਂਕਿ ਹਾਇਰ ਹੋਣ ਤੋਂ ਪਹਿਲਾਂ ਕਾਫੀ ਥੋਰੋ ਬੈਕਗਰਾਊਂਡ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ। ਅੱਛਾ ਜੀ। ਸੋ ਜੇ ਤੁਹਾਡੇ ਕੋਈ ਇਹੋ ਜਿਹੇ ਲਿੰਕੇਜਸ ਹੈਗੇ ਜਿਹੜੇ ਕ੍ਰਿਮੀਨਲਸ ਨਾਲ ਹੈਗੇ, ਯੂ ਆਰ ਨਾਟ ਗੋਇੰਗ ਟੂ ਗੈਟ ਇਨ, ਹੈ ਨਾ। ਸੋ ਕੀਪ ਦੈਟ ਇਨ ਮਾਈਂਡ, ਕੇਸ ਬਾਈ ਕੇਸਿਸ 'ਤੇ ਅਸੈਸ ਹੁੰਦਾ ਹੈ। ਦੂਸਰਾ ਹੈਗਾ ਫਿਜ਼ੀਕਲੀ ਫਿਟ ਰੱਖੋ ਆਪਣੇ। ਫਿਰ ਜਿਹੜੀ ਟਰੈਫਿਕ ਟਿਕਟਸ ਹੈਗੀ ਆ ਅਵੋਇਡ ਦਮ। ਸੋ ਕਿਉਂਕਿ ਇਹ ਸਾਰੀਆਂ ਚੀਜ਼ਾਂ ਇੱਕ ਇਰਰਿਸਪੋਂਸੀਬਲ ਬਿਹੇਵੀਅਰ ਸ਼ੋ ਕਰਦੀਆਂ।